जस टीवी देख रहे हो तुसीं, मैं केपी सिंह तुहाडा स्वागत करदा। इस मंच ते शायद ही कोई दिन होवेगा जदों बच्चों की गल हुई होगी, तो मैं लगता शायद ये मीडिया की चर्चा विचों ये बच्चों का दिन गुम हो चुका। बच्चों का दिन ही नहीं, बच्चों की जिनी कार्ज प्रणाली है, बच्चों जिन्नियां मुश्किलें है, शायद असी जिहड़े क्राइम से डेटस है कि सिर्फ उन्हां दी गल करते हैं। बच्चों के मन में की चलता पाया है, बच्चों के बारे समाज की सोचता पाया, बच्चों के मा प्यो उन्हां बारे की सोचते हैं, इस बारे असी चर्चा तक नहीं करते। बाल दिवस भारत मनाया जा रहा है, पर इस सब के विचाले सवाल उस बाल दिवस से भी खड़े हो जाते हैं जिन्हों के नाम से मनाया जाता है, पर इन्हों सवालों के विचाले बच्चों के सवाल आ जोड़े वो लुक जाते हैं, छुप जाते हैं, उन्होंने बारे चर्चा नहीं होंगी। कि अज असी कोशिश कर रहे हैं कि बच्चों बारे चर्चा की जाए। असी कहने बच्चे मन के सच्चे, पर असी सवाल पूछेंगे बच्चों लिए असी कहने सच्चे। बच्चे ते बाल दिवस आज चर्चा इसलिए कर रहे हैं, जिहड़े बिंदुआं ते गल करांगे वह बिंदु तुहानूं दस दिए। देश के वख-वख हिस्सों में मनाया गया बाल दिवस। पंडित जवाहर लाल नहरू के जन्मदिन मौके यह बाल दिहाड़ा मनाया जाता है, यह रवायत बनी हुई है पुरानी। इस रवायत से सवाल भी उठते हैं कि पर इन सवालों के विचाले बच्चों के सवालों का जिक्र कौन करेगा। साडा सवाल इको है, भारत में 14 साल तो घट उम्र बच्चों लिए तय की गई है। UNCRC मुताबक ये उम्र हद 18 साल तय की गई है। बदलते दौर में बच्चों दी इच्छावां ते खरे उतरन की चुनौती वधदी पई है। मापियां दे वधदे रुझेवे करके बच्चों नूं घट समां मिलन दीआं शिकायतां जिहड़ियां वी वधदीआं पईआं। भारी बस्ती, तनाव, बाल मजदूरी सने जुर्मां दे वधदे आंकड़ें च बचपन गुआचता जा रहा। तकनीक नाल एकमेक हुंदे बचपन नूं बंद कमरियां चों बाहर कढ़न की चुनौती साडे सारिआं दे सामणे। सवाल इको पुछांगे इस चर्चा दे विच, अत दी तकनीक दे दौर विच बाल दिवस की अहमियत किन्नी बची है। इस सवाल की चर्चा करांगे, खास मेहमान साडा मौजूद हैगे, उन्हां तुहाडा तारुफ करा रहे हैं। डॉक्टर हरजिंदर कौर जिहड़े कि साबका मेयर ने चंडीगढ़ से, श्रोमणी कमेटी के मैंबर रहे ने, ते चंडीगढ़ कमीशन फॉर प्रोटेक्शन एंड चाइल्ड ऑफ चाइल्ड राइट्स उनके ये चेयरपर्सन हैगी है। डॉक्टर हरजिंदर कौर जी, तुहाडा बहुत स्वागत है। ये बच्चों लिए काम करते हैं, इन्हें समझने की कोशिश करांगे की काम करते हैं। करमजीत गरेवाल उन्होंने हजे पहुँचना है, उन्होंने स्वागत उदो करांगे जो आ जाएंगे। डॉक्टर रमनीक कौर गायनाकोलॉजिस्ट ने, इन्हों इसलिए असी सद्या क्योंकि बच्चा जदों इस दुनिया के आता तो इन्हों के हाथों के होकर गुजरता है। भगवान के डॉक्टर कहें भगवान का रूप होंगे ने, रब का रूप होंगे ने, तो अजक डॉक्टर इस रब के रूप में कि निभा रहे हैं, यह भी सवाल तो लवेंगे। डॉक्टर रमनीक कौर थोड़ा बहुत स्वागत है। विनोद कुमार जी ये प्रोफेसर ने, सोशोलॉजिस्ट के तौर पर साडे मौजूद रहन के, यूनिवर्सिटी के बच्चों को पढ़ाते हैं कि इन तक पहुँचते पहुँचते बचपन कि बाकी रहा है, वह इन्होंने समझने की कोशिश करेंगे। विनोद कुमार जी थोड़ा बहुत स्वागत है। सब तो पहले सो डॉक्टर हरजिंदर कौर तुम्हें करना बनता है। हरजिंदर कौर जी, सारे बाल दिहाड़ा मना रहे हैं, मैं एक सवाल करांगा, बच्चों लिए साढ़े को वक्त ही है नहीं गा तो असी बाल दिहाड़ा मनाने हैं, एक दिन तक सीमित रह जाता, फिर तुम सवाल ये करोगे कि बाल दिहाड़ा साढ़े लिए आयदा नहीं है गा, असी हफ्ता हफ्ता भर इन मनाने हैं। पर हरजिंदर कौर जी, जोड़े बच्चों के मन च सवाल है कि है, उन्होंने सवालों का जवाब कौन देगा? के पी सिंह जी, पहला तो मैं तुम्हें मुबारक देंगी कि आई थिंक बहुत सारे चैनल अज इस गल याद नहीं रख रहे, अज तुम इस दिहाड़े की अहमियत जानते हैं, एक पैनल डिस्कशन रखी है। दूसरा, मैं थोड़े नाल पूरी तरह इस गल से सहमत हाँ कि अज का बचपन गुआच रहा है, साड़ी दौड़ मटीरियल वाल है, तो असी बच्चों अपना असली सरमाया समझ ही नहीं रहे हैं, जबकि कहा जाता चाइल्ड इज़ द फादर ऑफ मैन। और इस देश विच मैं बिल्कुल कहूँगी कि बचपन के नाल इंसाफ कितने भी नहीं होया, जिन्ना बचपन रुल रहा ना बच्चों अपने अधिकारों का पता है, तो ना उन्होंने बच्चों के लिए एक एनवायरमेंट असी हर थान पर क्रिएट किया, कोई चाइल्ड बजटिंग का साडा सिस्टम नहीं हैगा। हाँ, मैं अपनी गल करद कहांगी, मैं 20 साल लगातार सोशल एक्टिविस्ट हुंदिया होया राजनीति विच पार्टिसिपेट करके लोकल बॉडीज़ दे विच अपनी कॉन्ट्रीब्यूशन दी है, तो अज मैं अपना पोलिटिकल करियर पिछे छड के चाइल्ड राइट कमीशन नू अडोप्ट किया पिछले 1.5 साल तो, वो पिछे एक वड्डा कारण है। मैनू सब वालों सवाल पूछा जाता कि ये तो बिल्कुल उल्टा काम हो गया, लोग सोशल वैलफेयर सैक्टर तो पॉलिटिक्स जाते हैं, तुम पॉलिटिक्स छड के इतने आए हो। मैं सिर्फ इसलिए आई बिल्कुल मैं जवाब दे रही हाँ कि मैं देख रही थी समाज में जो सब तो वधेरा तो वह बचपन के दुआले है, और मैं लग रहा है क्योंकि मेरे अपने बच्चे पढ़ के कर रहे तो प्रोफेशनल करियर बना के अगे चले गए। ठीक है, राजनीति बचपन खा गई है साडा, ये भी कह लो क्योंकि जिम्मेवारी स्टेट की होंगी है, तो स्टेट न एक पार्टी के नाते गवर्नमेंट चलाउंदी है। और मैं बिल्कुल कहांगी अज मेरा 24 घंटे और 365 दिन डेडिकेटेड बच्चों ने, पहला मैं अपना सवेर के कुछ घंटे चैरिटी स्कूल जो मैं रूरल एरिया चला रही हाँ,
सिख मिशनरी कॉलेज दे अंडर कॉर पब्लिक स्कूल दे नाते उत्थे बतानी है ते बाकी सारा समा चाइल्ड राइट कमिशन दे नाल ओ सारे ग्रे एरियाज़ नूं देख के कोशिश कर रहे हैं कि अपना हर मिनट जिहड़ा है बच्चों के एरिया ला के सब नूं सेंसिटाइज़ कर सकीए क्योंकि बच्चों तो बाद अज सानूं वड्डियां नूं सेंसिटाइज़ करन दी लोड़ है कि मापे अपनी जिम्मेवारी संभालन समाज अपनी जिम्मेवारी संभाले बाकी एजेंसीज अपनी जिम्मेवारी संभाले। बहुत महत्वपूर्ण पॉइंट है तुहाडे तुसीं कहिंदे सीगे वी साडे चाइल्ड बजटिंग नहीं हैगी डॉक्टर रमनीक कौर जी असीं चाइल्ड बजटिंग तो नहीं कर सकेंगे पर जदों बच्चा इस दुनिया दे विच आउंदा असीं उस लई भी कोई प्लान नहीं कर पाउंदे मैनूं लगदा ਉਹਦੀ ਵਜ੍ਹਾ ਕੀ ਹੈ ਦ ਰੂਟ ਕਾਜ਼ ਆਫ ਦ ਪ੍ਰੋਬਲਮ ਇਜ਼ ਇੰਡੀਆ ਵਿੱਚ ਹੋਈ ਹੈਗੀ ਕਿ ਸਾਡੇ ਕੋਲ ਪੋਪੂਲੇਸ਼ਨ ਕੰਟਰੋਲ ਹੀ ਨਹੀਂ ਹੈਗਾ ਅਗਰ ਅਸੀਂ ਪੋਪੂਲੇਸ਼ਨ ਹੀ ਕੰਟਰੋਲ ਕਰ ਲਵਾਂਗੇ ਤੇ ਆਈ ਥਿੰਕ ਚਾਈਲਡ ਬਜਟਿੰਗ ਆਟੋਮੈਟਿਕਲੀ ਵਿਲ ਫਾਲੋ ਇਟ ਹੈ ਨਾ ਇਹ ਚਾਈਲਡ ਟ੍ਰੈਫਿਕਿੰਗ ਜਿਹੜਾ ਅਸੀਂ ਕਹਿ ਰਹੇ ਹਾਂ ਚਾਈਲਡ ਲੇਬਰ ਇਹ ਸਭ ਕੁਝ ਵੀ ਨਹੀਂ ਰਹੇਗਾ ਅਗਰ ਅਸੀਂ ਰੂਟ ਕਾਜ਼ ਇਜ਼ ਪੋਪੂਲੇਸ਼ਨ ਐਂਡ ਐਜੂਕੇਸ਼ਨ ਜਦੋਂ ਪੋਪੂਲੇਸ਼ਨ ਘੱਟ ਹੋਏਗੀ ਆਈ ਥਿੰਕ ਦੈਨ ਓਨਲੀ ਦ ਗਵਰਨਮੈਂਟ ਕੈਨ ਡੂ ਸਮਥਿੰਗ ਫਾਰ ਦ ਐਜੂਕੇਸ਼ਨ ਤੁਸੀਂ ਮਾਪਿਆਂ ਨੂੰ ਗਾਈਡ ਕਰਦੇ ਹੋ ਮੈਂ ਤੇ ਹਾਂ ਅਸੀਂ ਤੇ ਬਹੁਤ ਕਰਦੇ ਆ ਬਹੁਤ ਜ਼ਿਆਦਾ ਕਿੰਨੇ ਕੁ ਜਵਾਕ ਜੰਮਦੇ ਆ ਬੱਚੇ ਜਦੋਂ ਉੱਥੇ ਇੱਕ ਪੈਦਾ ਹੁੰਦਾ ਉਸੇ ਮਾਂ ਪਿਓ ਦੀ ਤੁਹਾਡੇ ਕੋਲ ਦੁਬਾਰਾ ਰਜਿਸਟ੍ਰੇਸ਼ਨ ਹੁੰਦੀ ਹੈ ਤੁਸੀਂ ਉਹਨੂੰ ਸਮਝਾਉਂਦੇ ਹੋ ਵੀ ਬੱਚੇ ਘੱਟ ਪੈਦਾ ਦੇਖੋ ਆਪਣੇ ਵੱਲੋਂ ਤੇ ਅਸੀਂ ਗਵਰਨਮੈਂਟ ਵੀ ਇਸ ਨੂੰ ਇਗਨੋਰ ਨਹੀਂ ਸੁਣਦਾ ਤੇ ਨਹੀਂ ਹੈ ਬਿਕੋਜ਼ ਫੈਮਿਲੀ ਪ੍ਰੈਸ਼ਰਸ ਇੰਡੀਆ ਵਿੱਚ ਇੰਨੇ ਹੁੰਦੇ ਆ ਟੂ ਪ੍ਰੋਡਿਊਸ ਅ ਮੇਲ ਚਾਈਲਡ ਕਿ ਅਗਰ ਇੱਕ ਫੀਮੇਲ ਹੋ ਗਈ ਤੇ ਆਈ ਥਿੰਕ ਉਸ ਤੋਂ ਬਾਅਦ ਲਾਈਨ ਹੀ ਲੱਗ ਜਾਂਦੀ ਜਿੰਨੀ ਦੇਰ ਤੱਕ ਇੱਕ ਮੇਲ ਨਹੀਂ ਹੁੰਦਾ ਹੈਗਾ ਐਂਡ ਦਿਸ ਕਨਸੈਪਟ ਕਿ ਇੱਕ ਮੇਲ ਚਾਈਲਡ ਹੋਣਾ ਚਾਹੀਦਾ ਹੈਗਾ ਵੰਸ਼ ਨੂੰ ਅੱਗੇ ਚਲਾਉਣ ਲਈ ਹੈ ਨਾ ਉਹਦੇ ਲਈ ਤੇ ਐਂਡ ਸਪੈਸੀਫਿਕਲੀ ਰੂਰਲ ਪੋਪੂਲੇਸ਼ਨ ਕਿ ਜਿੰਨੇ ਬੱਚੇ ਹੋਣਗੇ ਉਹਨਾਂ ਇਹ ਬੱਚੀਆਂ ਲਈ ਬਾਲ ਦਿਵਸ ਹੈ ਫਿਰ ਬੱਚਿਆਂ ਲਈ ਤੇ ਬੱਚੀਆਂ ਲਈ ਬਾਲ ਦਿਵਸ ਹੈ ਨਾਟ ਇਨ ਇੰਡੀਆ ਨਾਟ ਐਟ ਆਲ ਅਸੀਂ ਕਿੱਥੇ ਪਹੁੰਚ ਗਏ ਹਾਂ ਪਹਿਲਾਂ ਤੋਂ ਸਾਨੂੰ ਇਹ ਸੋਚਣਾ ਪਊਗਾ ਕਿ ਕਿਸ ਕਿਸਮ ਦੇ ਜਾਂ ਕਿਸ ਤਬਕੇ ਦੇ ਬੱਚਿਆਂ ਦੀ ਅਸੀਂ ਗੱਲ ਕਰ ਰਹੇ ਹਾਂ ਹਰ ਕਿਸਮ ਦੇ ਹਰ ਤਬਕੇ ਦੇ ਬੱਚੇ ਅਲੱਗ ਅਲੱਗ ਪ੍ਰੋਬਲਮ ਫੇਸ ਮੈਂ ਉਹਨਾਂ ਬੱਚਿਆਂ ਦੀ ਵੀ ਗੱਲ ਕਰ ਰਿਹਾ ਜਿਹਦੇ ਕੂੜਾ ਬੀਂਦੇ ਹੈ ਮੈਂ ਉਹਨਾਂ ਬੱਚਿਆਂ ਦੀ ਵੀ ਗੱਲ ਕਰ ਰਿਹਾ ਜਿਹੜੇ ਘਰ ਦੀਆਂ ਦੀਵਾਰਾਂ ਦੇ ਵਿੱਚ ਕੈਦ ਪਏ ਆ ਮੈਂ ਉਹਨਾਂ ਬੱਚਿਆਂ ਦੀ ਵੀ ਗੱਲ ਕਰ ਰਿਹਾ ਜਿਹਨਾਂ ਨੇ ਕਦੇ ਗਰਾਊਂਡ ਨਹੀਂ ਦੇਖਿਆ ਹੈਗਾ ਮੈਂ ਉਹਨਾਂ ਬੱਚਿਆਂ ਦੀ ਵੀ ਗੱਲ ਕਰ ਰਿਹਾ ਜਿਹਨਾਂ ਤੇ ਬੋਝ ਬਚਪਨ ਤੋਂ ਹੀ ਪਾ ਦਿੱਤਾ ਗਿਆ ਮੈਂ ਥੋੜ੍ਹਾ ਡੇਟਾ ਸ਼ੇਅਰ ਕਰਨਾ ਚਾਹੂੰਗਾ ਆਪ ਇੱਕ ਮਿੰਟ ਦੇਜੀਏ ਮੁਝੇ ਹਮਾਰੇ ਦੇਸ਼ ਮੇਂ ਲਗਭਗ 4650 ਬੱਚੇ ਹਰ ਦਿਨ ਮਰਤੇ ਹੈ ਭੁੱਖ ਸੇ ਜਾਂ ਫਿਰ ਮੈਲਨਰਿਸ਼ਮੈਂਟ ਸੇ 20 ਕਰੋੜ ਸੇ ਜ਼ਿਆਦਾ ਲੋਕ ਹਮਾਰੇ ਯਹਾਂ ਪੇ ਭੁੱਖੇ ਸੋਤੇ ਹੈ ਹਿਊਮਨ ਡਿਵੈਲਪਮੈਂਟ ਇੰਡੈਕਸ ਮੇਂ ਹਮਾਰਾ ਰੈਂਕ ਅਫਰੀਕਨ ਦੇਸ਼ੋਂ ਸੇ ਵੀ ਖਰਾਬ ਚੱਲ ਰਿਹਾ ਹੈ ਔਰ ਭੁੱਖਮਰੀ ਔਰ ਐਜੂਕੇਸ਼ਨ ਕੇ ਮਾਮਲੇ ਕੋ ਅਗਰ ਦੇਖੇ ਖਾਸਕਰ ਬੱਚੋਂ ਕੇ ਨਜ਼ਰੀਏ ਸੇ ਤੋ ਭੁੱਖਮਰੀ ਕੀ ਤਾਦਾਦ ਜਾਂ ਐਨੀਮਿਕ ਬੱਚੇ ਹਮਾਰੇ ਯਹਾਂ ਪੇ 50% ਸੇ ਜ਼ਿਆਦਾ ਹੈ ਔਰ ਕੁਛ ਕੇਸਿਸ ਵੈਸੇ ਨਾ ਤੁਸੀਂ ਕ੍ਰਾਈਮ ਦੀ ਡਾਟਾ ਲੈ ਤਾਂ ਆਏ ਹੋ ਮੇਰੇ ਕੋਲ ਵੀ ਰਿਪੋਰਟ ਪਈ ਹੈ ਮੈਂ ਜ਼ਿਕਰ ਨਹੀਂ ਕਰਨਾ ਚਾਹੁੰਦਾ ਸੀਗਾ ਪਰ 10 ਸਾਲਾਂ ਦੇ ਵਿੱਚ 500% ਆ ਜਿਹੜੇ ਉਹ ਅੰਕੜੇ ਵੱਧਦੇ ਜਾ ਰਹੇ ਮੈਂ ਵੈਸੇ ਨਹੀਂ ਜ਼ਿਕਰ ਕਰਨਾ ਚਾਹੁੰਦਾ ਸੀਗਾ ਕੇਵਲ ਕਿਉਂਕਿ ਹਮ ਕੇਵਲ ਅੱਛੀ ਅੱਛੀ ਬਾਤੇਂ ਕਰਕੇ ਅਗਰ ਨਿਕਲ ਜਾਤੇ ਹੈ ਤੋ ਜੋ ਅਸਲੀ ਮੁੱਦਾ ਹੈ ਵੋ ਪੀਛੇ ਰਹਿ ਜਾਤਾ ਹੈ ਤੋ ਮੈਂ ਇਸ ਤਰੀਕੇ ਸੇ ਆਪਕਾ ਧਿਆਨ ਖਿੱਚਣਾ ਚਾਹ ਰਹਾ ਥਾ ਕਿ ਹਮੇ ਉਨ ਲੋਗੋਂ ਕੀ ਬਾਤ ਕਰਨੀ ਚਾਹੀਏ ਕੇਵਲ ਅਪਰ ਮਿਡਲ ਕਲਾਸ ਮੇਂ ਹੋ ਸਕਤਾ ਹੈ ਕਾਫੀ ਉੱਥੇ ਤਾਂ ਚਾਕਲੇਟ ਵਾਲਾ ਬਾਲਦੇਵ ਸੀ ਨਾ ਚਾਕਲੇਟ ਵਾਲਾ ਤੇ ਫਲਾਵਰਸ ਵਾਲਾ ਬੁਕੇਸ ਵਾਲਾ ਵਹਾਂ ਪੇ ਮਾਮਲਾ ਇਹ ਹੈ ਕਿ ਉਹ ਟਾਈਮ ਨਹੀਂ ਦੇ ਪਾ ਰਹੇ ਉਸਕੇ ਕੰਪਨਸੇਟ ਕਰਨੇ ਕੇ ਲੀਏ ਪੈਸੇ ਕਾ ਇਸਤੇਮਾਲ ਹੋ ਰਹਾ ਹੈ ਜਾਂ ਕਿਸੀ ਗੁੱਡਸ ਐਂਡ ਸਰਵਿਸਿਸ ਕਾ ਲੇਕਿਨ ਜੋ ਬਾਕੀ ਬੁਕੇਸ ਹੋ ਰਹੇ ਹੈ ਜੋ ਐਨੀਮਿਕ ਹੈ ਜਿਨਕੇ ਪੇਟ ਮੇਂ ਖਾਣਾ ਨਹੀਂ ਹੈ ਔਰ ਐਜੂਕੇਸ਼ਨ ਕਾ ਹਮਾਰੇ ਦੇਸ਼ ਮੇਂ ਇਤਨਾ ਬੁਰਾ ਹਾਲ ਹੈ ਕਿ ਵੋ ਬੱਚੇ 50% ਸੇ ਜ਼ਿਆਦਾ ਡ੍ਰੋਪ ਆਊਟ ਹੈ ਔਰ ਇੱਕ ਹੋਰ ਆਂਕੜਾ ਮੈਂ ਇਸਕੇ ਸਾਥ ਮੇਂ ਦੂੰਗਾ ਜੋ ਹਮਾਰੇ ਦੇਸ਼ ਮੇਂ ਦਿਵਾਂਗ ਬੱਚੇ ਹੈ ਜੋ ਫਿਜ਼ੀਕਲੀ ਚੈਲੇਂਜ ਹੈ ਜਾਂ ਮੈਂਟਲੀ ਚੈਲੇਂਜ ਹੈ ਉਨਕਾ ਡ੍ਰੋਪ ਆਊਟ ਰੇਟ 98% ਕੇ ਆਸ ਪਾਸ ਮੇਂ ਹੈ ਔਰ ਇਹ ਭਯਾਵਹ ਹੈ ਤੋ ਹਮੇਂ ਅਗਰ ਅਸਲ ਮੇਂ ਅਗਰ ਬਾਲ ਦਿਵਸ ਮਨਾਉਣਾ ਹੈ ਤੋ ਹਮੇਂ ਗ੍ਰਾਸਰੂਟ ਸੇ ਚਾਲੂ ਕਰਨਾ ਚਲੋ ਇੱਕ ਮੈਂ ਛੋਟਾ ਜਿਹਾ ਬ੍ਰੇਕ ਲੈਣਾ ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ ਬਾਲ ਦਿਵਸ ਦਾ ਵੀ ਕਿਤੇ ਬਜ਼ਾਰੀਕਰਨ ਤਾਂ ਨਹੀਂ ਹੋ ਕੇ ਹੈਗਾ ਅਸੀਂ ਗੂਗਲ ਦਾ ਡੂਡਲ ਵੇਖ ਕੇ ਤਾਂ ਖੁਸ਼ ਹੋ ਰਹੇ ਹਾਂ ਅਸੀਂ ਬਾਜ਼ਾਰਾਂ ਦੇ ਵਿੱਚ ਨਵੀਆਂ ਪੈਕਿੰਗ ਵੇਖ ਕੇ ਵੀ ਖੁਸ਼ ਹੋ ਜਾਂਦੇ ਹਾਂ ਪਰ ਅਸਲ ਵਿੱਚ ਬੱਚਿਆਂ ਨੂੰ ਕਿਹੜੀ ਪੈਕਿੰਗ ਦੀ ਜ਼ਰੂਰਤ ਹੈਗੀ ਹੈ ਅਸੀਂ ਪੈਕਜਿੰਗ ਕਰ ਰਹੇ ਹੈਗੇ ਹਾਂ ਬਾਜ਼ਾਰੀਕਰਨ ਦੇ ਦੌਰ ਵਿੱਚ ਫਿਰ ਰਹੇ ਹੈਗੇ ਹਾਂ ਬੱਚਿਆਂ ਲਈ ਸਾਡੇ ਕੋਲ ਵਕਤ ਨਹੀਂ ਹੈਗਾ ਅਸੀਂ ਸਭ ਉਹਦੇ ਲਈ ਜ਼ਿੰਮੇਵਾਰ ਹੈਗੇ ਹਾਂ ਮੈਂ ਵੀ ਜ਼ਿੰਮੇਵਾਰ ਹਾਂ ਤੁਸੀਂ ਵੀ ਜ਼ਿੰਮੇਵਾਰ ਹਾਂ ਸਾਰੇ ਜ਼ਿੰਮੇਵਾਰ ਹੈਗੇ ਹਾਂ ਅੱਜ ਅਸੀਂ ਇੱਥੇ ਕੋਸ਼ਿਸ਼ ਕਰਾਂਗੇ ਕਿ ਅਸੀਂ ਬੱਚਿਆਂ ਲਈ ਵਕਤ ਕੱਢੀਏ ਕਿਵੇਂ ਕੱਢੀਏ ਸਾਨੂੰ ਮੈਨੇਜ ਕਰਨਾ ਪਵੇਗਾ ਫਿਰ ਤੋਂ ਵਾਪਸ ਆਉਂਦੇ ਹਾਂ ਥੋੜ੍ਹਾ ਜਿਹਾ ਵਕਤ ਤੁਹਾਨੂੰ ਦੇ ਰਹੇ ਹਾਂ ਅਸੀਂ ਇਸ ਵਿੱਚ ਸੋਚੀਓ ਜ਼ਰੂਰ ਅੱਤ ਦੀ ਤਕਨੀਕ ਦੇ ਦੌਰ ਵਿੱਚ ਬਾਲ ਦਿਵਸ ਦੀ ਅਹਿਮੀਅਤ ਕਿੰਨੀ ਪਹੁੰਚੀ ਹੈ ਪੈਨਲ ਸਾਡਾ ਮੌਜੂਦ ਹੈਗਾ ਤੁਹਾਡਾ ਮੈਂ ਪਹਿਲਾਂ ਹੀ ਤਾਰੁਫ ਕਰਾ ਚੁੱਕਿਆ ਹੁਣ ਕਰਮਜੀਤ ਗਰੇਵਾਲ ਜਿਹੜੇ ਸਾਡੇ ਚੌਥੇ ਮਹਿਮਾਨ ਉਹ ਵੀ ਸਾਡੇ ਨਾਲ ਇੱਥੇ ਪਹੁੰਚ ਚੁੱਕੇ ਹੈਗੇ ਆ ਅਧਿਆਪਕ ਨੇ ਨਾਲੇ ਗਾਇਕ ਵੀ ਹੈਗੇ ਗਰੇਵਾਲ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ ਅਤੇ ਸ਼ੁਰੂਆਤ ਮੈਂ ਕਹਿੰਦਾ ਇਸ ਸੈਗਮੈਂਟ ਦੀ ਤੁਹਾਡੇ ਤੋਂ ਹੀ ਕਰ ਲਈਏ ਵੈਸੇ ਤਾਂ ਉਹ ਕਹਿੰਦੇ ਸੀ ਅਸਲ ਮੁੱਦੇ ਪਾਸੇ ਹੋ ਜਾਂਦੇ ਆ ਮੈਂ ਕਹਿੰਦਾ ਇਹ ਵੀ ਜ਼ਰੂਰੀ ਹੈਗਾ ਵਿੱਚ ਜਿਹੜੇ ਤੁਸੀਂ ਬੱਚਿਆਂ ਦੇ ਲਈ ਤੁਸੀਂ ਗਾਣੇ ਲਿਖਦੇ ਹੋ ਜੀ ਅੱਜ ਵੀ ਤੁਸੀਂ ਇੱਕ ਗਾਣਾ ਮੈਨੂੰ ਵੀ ਭੇਜਿਆ ਸੀ ਮੈਂ ਵੀ ਸੁਣਿਆ ਇਸ ਕਰਕੇ ਮੈਂ ਤੁਹਾਨੂੰ ਇੱਥੇ ਸੱਦਿਆ ਥੋੜ੍ਹਾ ਜਿਹਾ ਪਹਿਲਾਂ ਉਹ ਸ਼ੇਅਰ ਕਰ ਦੋ ਦੁਬਾਰਾ ਮੈਂ ਗੱਲ ਕਰ ਦੂੰਗਾ ਜੀ ਸੁਲਕਨ ਜਾ ਰਿਹਾ ਜੀ ਇਹ ਬੱਚੇ ਫੁੱਲ ਗੁਲਾਬ ਜਹੇ ਕਿਸੇ ਸਾਂਭਣ ਯੋਗ ਕਿਤਾਬ ਜਹੇ
ए बच्चे फुल गुलाब जहे किसे सांबण जोग किताब जहे सुरताल च वजदे राग जहे सुरताल च वजदे राग जहे जद चा नाल पढ़दे ने बड़े सोहणे लगदे ने जद पेंसिल फड़दे ने बड़े सोहणे लगदे ने बड़े प्यारे लगदे ने भज भज के स्कूले आउंदे ने नित शब्द सवेरे गाउंदे ने भज भज के स्कूले आउंदे ने नित शब्द सवेरे गाउंदे ने जद लाइन च खड़दे ने बड़े सोहणे लगदे ने बड़े प्यारे लगदे ने इना बन के कुछ दिखाउणा ऐ हर नेरा दूर पजाउणा ऐ इना बन के कुछ दिखाउणा ऐ हर नेरा दूर पजाउणा ऐ चन तारे फड़दे ने बड़े सोहणे लगदे ने जद चा नाल पढ़दे ने बड़े सोहणे लगदे ने जद पेंसिल फड़दे ने बड़े प्यारे लगदे ने बड़े प्यारे लगदे ने बहुत खूब बहुत खूब बहुत प्यारा तुसी गाया बड़े प्यारे लगते हैं बच्चे तुसी ये गल कह रहे हो ये बच्चे फुल गुलाब जे सारे बच्चे फुल गुलाब जे लगते हैं पर इन्हां बच्चों के नाल कंडे असी ज़्यादा नहीं पाते मैनू लगता वो साड़ियाँ जिम्मेवारियां बनदियां बच्चे का कोई कसूर नहीं कंडे चुगूगा कोई कुंडे भी असं चुगने वैसे किसी विद्वान ने कहा भी जो तो बच्चा अजे भी जन्म लै रहा अजे भी धरती से फुल खड़ रहा तो अजे साढ़े तो कुदरत निराश नहीं हुई बच्चा दे रही है सानू ना क्योंकि सामभना तो असं सारे ने ना कई बार बड़े आशावादी हो मेरे ख्याल होना भी चाहिए सारे जी डॉक्टर रमनीत कौर ये जी आशावादी सोच है गुलाब वर्गे बच्चे तो है कि कंडे चुगूगा कौन मैं इन्होंने यही सवाल किया तुम्हें यही कर एक्चुअली प्रॉब्लम इज नॉट दैट इतनी ज्यादा भी नहीं है कि जितनी अभी समझ रहे हैं है ना मतलब क्योंकि उन्होंने तो कंडे सब तो बड़े ही है ना क्योंकि उन्होंने मापिया को वक्त नहीं है मैं बुजुर्ग नाल टुट गए नहीं नहीं एक गल ही शेयर करना चाहती हूँ मापिया मेरे बेटी के भी हमने एक स्कूल में फंक्शन होया जिसे यही हाईलाइट किया गया कि मापिया को वक्त नहीं है ये हूँ वही गल है कि देर आर टू स्ट्रैटा जिदा सर ने दसिया देर टू स्ट्रैटा ऑफ पीपल जिहड़े हुण अपर मिडल क्लास अते मिडल क्लास दे लोग है असी लोग ते इनफैक्ट असी लोग ज्यादा स्पेंड करते हैं टाइम अपने बच्चे मैं थोड़ा जिहा सवाल नूं तोड़ देना हां हां मां कोले वक्त हैगा प्यो कोले नहीं हैगा मतलब पर मां कोल ते जिन्ना वक्त हैगा ते प्यो कोल नहीं हैगा ਉਹ ਵੀ ਮਤਲਬ ਮਾਂ ਕੰਪਨਸੇਟ ਅੱਜ ਕੱਲ੍ਹ ਮਾਂ ਵੀ ਤੇ ਕੰਪਨਸੇਟ ਕਰ ਰਹੀ ਹੈ ਨਾ ਮਾਂ ਵੀ ਮਤਲਬ ਮੈਨੂੰ ਲੱਗਦਾ ਹੈਗਾ ਮੇਰੇ ਪੇਰੈਂਟਸ ਕੋਲ ਇੰਨਾ ਟਾਈਮ ਨਹੀਂ ਸੀਗਾ ਜਿੰਨਾ ਮੇਰੇ ਤੇ ਮੈਂ ਆਪ ਤੇ ਮੇਰੇ ਹਸਬੈਂਡ ਬੋਥ ਬੀਇੰਗ ਡਾਕਟਰਸ ਅਸੀਂ ਆਪਣਾ ਇਹ ਬੇਟੀ ਨਾਲ ਸਪੈਂਡ ਕਰਦੇ ਹੈਗੇ ਆ ਉਹਨੂੰ ਟੈਕਨੋਲੋਜੀ ਵੀ ਦੇ ਦਿਆਂ ਉਹਨੂੰ ਐਜੂਕੇਸ਼ਨ ਵੀ ਦੇ ਰਿਹਾ ਉਹਨੂੰ ਟਾਈਮ ਵੀ ਦੇ ਰਿਹਾ ਬਟ ਅਸੀਂ ਆਪਣੇ ਬੱਚੇ ਦੇ ਮਨ ਵਿੱਚ ਇੰਨਾ ਇੱਕ ਨੈਗੇਟਿਵਿਟੀ ਆਪਣੇ ਆਪ ਹੀ ਪੈਦਾ ਕਰ ਦਿੱਤੀ ਹੈ ਕਿ ਥੋੜ੍ਹਾ ਜਿਹਾ ਉਹਨੂੰ ਡਾਂਟੀ ਦਾ ਤਾਂ ਕਹਿੰਦੀ ਮੈਂ 100 ਨੰਬਰ ਡਾਇਲ ਕਰਦੀ ਹਾਂ ਜੋ ਸ਼ਾਇਦ ਉਹਨਾਂ ਨੇ ਆਪਣੇ ਸਕੂਲ ਵਿੱਚ ਸਿੱਖਿਆ ਹੈਗਾ ਮਤਲਬ ਦੇ ਆਰ ਐਕਚੁਅਲੀ ਇੱਕ ਇਹਦਾ ਹੋਰ ਵੀ ਪੱਖ ਹੈਗਾ ਕਿ ਉਹ ਸਾਨੂੰ ਬਲੈਕਮੇਲ ਕਰਨ ਲੱਗ ਗਏ ਹੈ ਕਿ ਅਗਰ ਤੁਸੀਂ ਇਹ ਨਹੀਂ ਕਰੋਗੇ ਤਾਂ ਇੱਦਾਂ ਹੋਏਗਾ ਚਲੋ ਮੈਂ ਇਸ ਸਵਾਲ ਤੇ ਆਇਆ ਨਾ ਡਾਕਟਰ ਰਜਿੰਦਰ ਕੌਰ ਜੀ ਤੁਸੀਂ ਬੱਚਿਆਂ ਦੇ ਰਾਈਟਸ ਲਈ ਕੰਮ ਕਰਦੇ ਪਿਓ ਬੱਚੇ ਉਮਰ ਤੋਂ ਵੱਧ ਸਿਆਣੇ ਹੋ ਰਹੇ ਆ ਕਿਉਂ ਹੋ ਰਹੇ ਆ ਸਰਟਨਲੀ ਕਿਉਂਕਿ ਜਿੰਨੀ ਐਡਵਾਂਸਮੈਂਟ ਹੈ ਟੈਕਨੋਲੋਜੀ ਦੀ ਆਲੇ ਦੁਆਲੇ ਜਿਹੜੀ ਹੈ ਉਹਦਾ ਅਸਰ ਬੱਚਿਆਂ 'ਤੇ ਹੈ ਬੱਚਿਆਂ ਦਾ ਮਨ ਟੈਂਡਰ ਹੁੰਦਾ ਔਰ ਕਿਸੇ ਮਨੋਵਿਗਿਆਨੀ ਨੇ ਬਹੁਤ ਠੀਕ ਕਿਹਾ ਕਿ ਜਦੋਂ ਅਸੀਂ ਬੱਚੇ ਨੂੰ ਐਜੂਕੇਟ ਕਰਨਾ ਤਾਂ ਸਾਨੂੰ ਉਹਦੇ ਜਨਮ ਤੋਂ 18 ਸਾਲ ਪਹਿਲਾਂ ਐਜੂਕੇਸ਼ਨ ਦੇਣੀ ਪਏਗੀ ਔਰ ਅੱਜ ਜਿੰਨੀ ਤੇਜ਼ੀ ਨਾਲ ਅਸੀਂ ਭੱਜਦੇ ਹਾਂ ਬੱਚੇ ਜਿਹੜੇ ਆ ਉਹ ਸਾਡਾ ਐਕਸ਼ਨਸ ਨੂੰ ਫੋਲੋ ਕਰਕੇ ਬਹੁਤ ਫਾਸਟ ਹੋ ਚੁੱਕੇ ਆ ਪਰ ਸਾਡੇ ਮਾਪੇ ਜਿਹੜੇ ਆ ਉਹ ਪੇਰੈਂਟਿੰਗ ਹਾਲੇ ਨਹੀਂ ਸਿੱਖ ਸਕੇ ਅਸੀਂ ਬੱਚਿਆਂ ਨੂੰ ਜਨਮ ਤੇ ਦਿੰਦੇ ਹਾਂ ਜੀਵਨ ਦੇਣ ਦੀ ਗੱਲ ਅਸੀਂ ਸਿੱਖਦੇ ਨਹੀਂ ਅੱਜ ਸਾਨੂੰ ਇਹ ਸਮਝਣਾ ਪਊਗਾ ਕਿ ਜਨਮ ਤੋਂ ਪਹਿਲਾਂ ਜੀਵਨ ਦੇਣ ਦੇ ਯੋਗ ਹਾਂ ਅਸੀਂ ਤਾਂ ਹੀ ਅਸੀਂ ਪੇਰੈਂਟਸ ਬਣਨ ਦੀ ਗੱਲ ਕਰੀਏ ਕਿਉਂਕਿ ਅੱਜ ਦੇ ਬੱਚੇ ਕੋਲ ਚੈਲੰਜਸ ਬੜੇ ਜ਼ਿਆਦਾ ਨੇ ਬੱਚੇ ਬਹੁਤ ਫਾਸਟ ਹੋ ਗਏ ਨੇ ਬਹੁਤ ਬਟ ਬੱਚਾ ਇੰਨੀ ਚਮਕ ਦਮਕ ਵਿੱਚ ਉਹਦੇ ਫਿਸਲਣ ਦਾ ਖਤਰਾ ਬਹੁਤ ਵੱਧ ਹੈ ਕਿਉਂਕਿ ਐਨਰਜੀ ਬਹੁਤ ਹੈ ਉਸ ਐਨਰਜੀ ਨੂੰ ਚੈਨਲਾਈਜ਼ ਜੇ ਨਾ ਕੀਤਾ ਜਾਊ ਤਾਂ ਉਹ ਨੈਗੇਟਿਵ ਪਾਸੇ ਜਾਊਗੀ ਔਰ ਇਹੀ ਕਾਰਨ ਹੈ ਕਿ ਅੱਜ ਛੋਟੇ ਛੋਟੇ ਬੱਚੇ ਮਤਲਬ ਕਿੰਨਾ ਬਦਕਿਸਮਤ ਹੀ ਹੈ ਕਿ ਇੱਕ 7ਵੀਂ ਕਲਾਸ ਦਾ ਬੱਚਾ ਇੱਕ ਫਸਟ ਕਲਾਸ ਦੇ ਬੱਚੇ ਨੂੰ ਰੇਪ ਕਰ ਰਿਹਾ ਹੈ ਹੁਣ ਇਸ ਤੋਂ ਵੱਡੇ ਇਹ ਅਸੀਂ ਕਵਾਂਗੇ ਬੱਚੇ ਦਾ ਕਸੂਰ ਨਹੀਂ ਹੈ ਬੱਚੇ ਨੂੰ ਇਹ ਅਟਰੈਕਸ਼ਨ ਕਿੱਥੋਂ ਮਿਲੀ ਹੈ ਪੇਰੈਂਟਸ ਨਹੀਂ ਅਵੇਅਰ ਹੈ ਔਰ ਬਹੁਤ ਬਦਕਿਸਮਤੀ ਹੈ ਵੱਡੇ ਘਰਾਂ ਦੀ ਇਹ ਸਮੱਸਿਆ ਹੋ ਰਹੀ ਪਰ ਮੋਰ ਦੈਨ 50% ਜਿਹੜੀ ਸਮੱਸਿਆ ਹੈਗੀ ਆ ਸੜਕਾਂ 'ਤੇ ਵੇਖੋ ਨਾ
लेबर कर रहे ने लोग ते बच्चे उत्थे बैठे रोड़ियां मिट्टियां दे विच की स्टेट्स ने अपने ओपन शेल्टर खोले हुए ने कि वो सारे गरीब बच्चों नूं सांभण दा कोई तरीका है कि असी कोई इहो जे इंस्टीट्यूट्स बनाए होण जिथे बच्चों का खाण पान जिथे जे माँ प्यो ने तो रोटी कमाउणी है और वो गरीब मापे और चंडीगढ़ वर्गे शहर में मैं तुसी तुसी देख लो कॉलोनीज़ दे विच जा जाके आ जाके इटावा किते होर जाके देखो एक एक रूम दे विच छे छे सत सत जने रह रहे ने वो किन्ने अनहाइजीनिक रह रहे ने और सारा घर दे विच जो माड़ा वातावरण है उहदा असर सिर्फ एक थां ते पै रहा है सिर्फ बचपन ते पै रहा है फिर सानू हक ही नहीं बाल दिवस मनाउण दा हक नहीं ये तो है कि अज का दिन बह के मंथन करिए कि खड़े कित्थे आ ते साडा भविख रुल रहा है असी जिम्मेवारी निभाईए मैं एक गल कहिंदी हुंदी आ फिर इत्थे कहांगी एक समा सी परिवार सांझे सी पिंड दी इक सत्थ सी सारे पिंड दे विच बचपन किते गवाचदा नहीं सी हसदा गाउंदा सी ते बचपन दी हर एक्टिविटी जिहड़ी मॉनिटर हुंदी सी अज घर घर सीसीटीवी कैमरा है पर सानू पता ही नहीं कि बचपन किथे गवाच गया क्योंकि असी जिम्मेवारी तो मुनकर हो गए जिम्मेवारी तो मुनकर असी रस्मी एनजीओज बनाईयां होईयां ने सीनियर सिटीजन बनाए हुए है वेलफेयर एसोसिएशन वेलफेयर किथे है क्योंकि वेलफेयर बच्चे नाल ही शुरू होगा मैं तो बिल्कुल कहूंगी बड़ी इंपोर्टेंट गल्लां कीतीआं विनोद कुमार जी इन्होंने एक गल कही है जन्म दे रहे हैं जीवन जाच नहीं उन्होंने सिखा रहे एक इन्होंने कहा कि पेरेंटिंग है जी उन तो असं पासे हो गए हैं एक इन्होंने कहा जिम्मेवारी तो असं पासे हो रहे हैं सवाल इतने आके रुकता है फिर ये बाल दिहाड़ा असं मनाने क्यों है ये कहें मंथन करिए मंथन एक दिन नहीं करिए मैं मैडम से बिल्कुल सहमत हूँ सानू मंथन करना ही चाहिए और मंथन एक दिन च खत्म नहीं हो सकता है वे साडा मंथन कौन देखूगा बचपन देखूगा जा बच्चियां दे मापे देखेंगे कौन देखूगा किनू ये चर्चा दिखाई है जो वेस्टर्न सोसाइटी है वहाँ पे पहले ही है कि तुसी किस किस्म दा पेरेंटिंग करना चाहते हो चाइल्ड सेंट्रिक करना चाहते हो कि पेरेंट सेंट्रिक करना चाहते हो या मिक्स करना चाहते हो सानू पता ही नहीं हैगा कि किस किस्म दी पेरेंटिंग असी कर रहे हैं दूसरा आज मीडिया गाने पंजाबी गानों का आप देखेंगे तो उसमें वायलेंस मर्डर मैटेरियलिज्म और लड़कियों के लिए जो भद्दे किस्म के शब्द इस्तेमाल किए जाते हैं ये बच्चों को किस किस्म की शिक्षा देने लग रहे हैं तुसी देखो कि सर्विलांस का मामला जो मैडम भी उठा रहे हैं कि असी सीसीटीवी लगा दिए उन्होंने बच्चों को ऑब्जर्व किए करिए सारे दिन तो इस तरीके की पेरेंटिंग काम नहीं करूँगी सानू होलिस्टिक पेरेंटिंग दे बारे सोचना चाहिए और सानू ए भी सोचना चाहिए कि किस किस्म दे बच्चों लिए किस किस्म दी चीज़ा मुहैया कराई जानी चाहिए लाइक जैसे आप गांव में जाएंगे तो आपको डिफरेंट किस्म की अप्रोच नाल गल करनी पाओगी अभी हमारे पीएचडी सबमिट हुआ है आज के ही दिन में गढ़शंकर जो हमारा एरिया है पंजाब में उत्थे 6 स्कूलों के उत्ते उन्होंने स्टडी की सी तो 80% जो गरीब बच्चे है दे आर कमिंग टू गवर्नमेंट स्कूल और गवर्नमेंट स्कूल की जो हालत है वहाँ पे टॉयलेट नहीं है पानी नहीं है बिजली कभी कभार आती है रास्ता नहीं है तो किस किस्म की एजुकेशन किस किस्म का पेरेंटिंग बच्चे एक्सपीरियंस करेंगे ये अध्यापन कितने बच्चे है करमजी गरेवाल तुहाडे भी उत्थे लुधियाना खेत्र दे तुसी लुधियाना खेत्र तो बड़ियां खबरां साडे कोल आईयां सीगियां उत्थे बच्चों लई स्कूलों के हालात ठीक नहीं है मैं तो उन्होंने स्कूलों के हालात नाल समाज के हालात की भी गल करूँगा कि सानू पेरेंटिंग सिखानी पै रही है कि जिहड़े तुसीं अध्यापन किते विच है क्यों तुहाडे ते बड़े सवाल उठते हैं तुहाडे किते दे विच वी तुहानूं तुहाडे ते सवाल चुके जा रहे कि तुहानूं समझ नहीं आ रही बच्चों नूं ट्रीट किवें करना है ये सवाल पुछे जाने चाहिए है कि तुहाडे तों ही पुछे जाने चाहिए अध्यापक ते बच्चों के विचाले जो रिश्ता वह भी घटता जा रहा अध्यापक ते मापियां दे विचाले जी तंद हैगी है वह टुटती जा रही है क्यों मैं लगता होंगे बच्चा जो बच्चे की पहला अभी जन्म तो गल करिए ना जिमें आम तौर पर साढ़े समाज गल हों मैं किसी गल करी भी थोड़ा बच्चा की करता मुंडा ही करता जवान होया कहिंदे कोई काम नहीं करता उन्होंने तो ब्याह कर देना कोई काम नहीं करता ब्याह कर देना ब्याह कर देना उस तो बाद उसके घर बच्चे ने जन्म लेना बच्चे ने जिहड़े घर च जन्म लेना कोई छोटा काम नहीं पहला माता पिता उस तैयार करना भी बच्चा आ रहा तो बच्चे सामभना किमें आ बच्चे पालना किमें आ बच्चे पढ़ा किमें कि थोड़े को सारे साधन है उस तो बाद उस बच्चे ने स्कूल च आ जाना साढ़े को एक अध्यापन तैयार करने एक अध्यापक तैयार करने एक बहुत बड़े मनोविज्ञान की लड़ हों बहुत बड़ा बच्चों का मनोविज्ञान बहुत बड़ा मनोविज्ञान उन्होंने इन्नी महत्ता दी जानी चाहिए आ जिनी दिती नहीं जाती बच्चे मनोविज्ञान समझा किमें जाए बच्चों के मनोविज्ञान समझाने समझने मैं देखा साढ़े देश में काउंसलिंग की गल जरूर होंगी
ਪਰ ਮਨੋਵਿਗਿਆਨੀ ਜੇ ਅਧਿਆਪਕ ਨੂੰ ਬਣਾਇਆ ਜਾਊਗਾ ਉਸ ਤਰ੍ਹਾਂ ਤਿਆਰੀ ਕਰੀ ਜਾਊਗੀ ਤਾਂ ਉਹ ਬੱਚਿਆਂ ਨੂੰ ਮੇਰਾ ਖਿਆਲ ਆਪਣੇ ਆਪ ਸਮਝ ਰੂਗਾ। ਅਧਿਆਪਕਾਂ ਨੂੰ ਜਿਹੜਾ ਜਿਹੜੀ ਤਕਨੀਕ ਨਾਲ ਸਿਖਾਇਆ ਜਾਂਦਾ ਹੈ ਉਹਦੇ ਵਿੱਚ ਵੀ ਸੁਧਾਰ ਦੀ ਜ਼ਰੂਰਤ ਹੈ, ਉਹਦੇ ਵਿੱਚ ਵੀ ਸੁਧਾਰ ਦੀ ਜ਼ਰੂਰਤ ਹੈ। ਸਾਈਕੋਲੋਜੀ ਨੂੰ ਜਿੰਨਾ ਮਹੱਤਵ ਦਿੱਤਾ ਜਾਣਾ ਚਾਹੀਦਾ ਬੱਚਿਆਂ ਦੇ ਮਨੋਵਿਗਿਆਨ ਨੂੰ ਉਹਨੂੰ ਹੋਰ ਦਿੱਤਾ ਜਾਣਾ। ਠੀਕ, ਮੈਂ ਛੋਟਾ ਬ੍ਰੇਕ ਲੈਣਾ ਡਾਕਟਰ ਹਿੰਦੂ ਕੋ, ਮੈਂ ਵਾਪਸ ਆ ਰਿਹਾ ਤੁਹਾਡੇ ਕੋਲ। ਬੱਚਿਆਂ ਲਈ ਅਸੀਂ ਕਿੰਨੇ ਸੱਚੇ, ਅਸੀਂ ਇਹੀ ਚਰਚਾ ਕਰ ਰਹੇ ਹਾਂ। ਮੇਰਾ ਸਵਾਲ ਇੱਕ ਹੋਰ ਹੈਗਾ, ਸਵਾਲ ਤਾਂ ਬੜਾ ਅਜੀਬ ਜਿਹਾ ਹੈਗਾ, ਬੱਚਾ ਜੰਮਣਾ ਜ਼ਰੂਰੀ ਹੈ? ਮੇਰੇ ਤੋਂ ਵਾਪਸ ਆ ਕੇ ਪੁੱਛੂੰਗਾ ਜ਼ਰੂਰ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਬਾਲ ਦਿਵਸ ਦੀਆਂ ਸਾਰੇ ਮੁਬਾਰਕਾਂ ਦੇ ਰਹੇ ਹੈ, ਜਦੋਂ UN ਵਾਲਾ ਬਾਲ ਦਿਵਸ ਆ ਜਾਏਗਾ ਉਹਦਾ ਵੀ ਮੁਬਾਰਕਾਂ ਸਾਰੇ ਦੇ ਦੇਣਗੇ, ਪਰ ਇਹਨਾਂ ਮੁਬਾਰਕਾਂ ਦੇ ਵਿਚਾਲੇ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਸਾਡੇ ਜਿਹੜੇ ਹੋਰ ਆਗੂ ਆ, ਜਿਹੜੇ ਹੋਰ ਸੰਸਥਾਵਾਂ ਹੈਗੀਆਂ, ਉਹ ਬੱਚਿਆਂ ਦੀਆਂ ਮੁਸ਼ਕਲਾਂ ਲਈ ਉਹਨਾਂ ਨੇ ਕੀ ਕੀਤਾ ਹੈਗਾ, ਟੋਫੀਆਂ ਵੰਡ ਕੇ ਅਤੇ ਚੋਕਲੇਟ ਦੇ ਕੇ ਅਤੇ ਫੁੱਲ ਦੇ ਕੇ ਮਾਮਲਾ ਸੁਲਝਣ ਵਾਲਾ ਨਹੀਂ ਹੈਗਾ। ਇਸ ਲਈ ਅਸੀਂ ਸਵਾਲ ਪੁੱਛਦੇ ਪਏ ਹਾਂ, ਸਵਾਲ ਅਸੀਂ ਇਹ ਪੁੱਛਦੇ ਪਏ ਹਾਂ ਕਿ ਅੱਤ ਦੀ ਤਕਨੀਕ ਦੇ ਦੌਰ ਵਿੱਚ ਬਾਲ ਦਿਵਸ ਦੀ ਅਹਿਮੀਅਤ ਕਿੰਨੀ ਬਚੀ ਹੈ? ਡਾਕਟਰ ਹਰਜਿੰਦਰ ਕੌਰ ਜੀ, ਇੱਕ ਇਹਨਾਂ ਨੇ ਬੱਚਿਆਂ ਦੇ ਮਨੋਵਿਗਿਆਨ ਦੀ ਗੱਲ ਕੀਤੀ ਸੀਗੀ, ਕਰਮਜੀਤ ਕਰੇਵਾਲ। ਮੈਂ ਸਿੱਧੀ ਗੱਲ ਕਰਾਂ, ਮਨੋਵਿਗਿਆਨ ਪਹਿਲਾਂ ਕੋਈ ਕਾਉਂਸਲਰ ਨਹੀਂ ਸੀ ਹੁੰਦਾ ਅਤੇ ਬੱਚੇ ਬਹੁਤ ਸੁਚੇਤ ਹੁੰਦੇ ਸੀ। ਬੱਚਿਆਂ ਨੂੰ ਦਾਦਾ ਦਾਦੀ, ਨਾਨਾ ਨਾਨੀ, ਮਾਪੇ ਸੌਣ ਲੱਗਿਆਂ ਬੁਝਾਰਤਾਂ ਪਾਉਂਦੇ ਸੀ, ਉਹ ਬਾਲ ਮਨ ਨੂੰ ਬੁੱਝ ਵੀ ਲੈਂਦੇ ਸੀ ਅਤੇ ਹੁਲਾਰਾ ਵੀ ਦੇ ਦਿੰਦੇ ਸੀ। ਪੰਜਾਬ ਦਾ ਇੱਕ ਛੋਟਾ ਜਿਹਾ ਪਿੰਡ ਸੰਸਾਰਪੁਰ ਮਾਂ ਦੀ ਲੀਰਾਂ ਦੀ ਬਣਾਈ ਖਿੱਦੋ ਖੁੰਡੀ ਬਿਲਕੁਲ ਕਰਕੇ ਸੰਸਾਰ ਵਿੱਚ ਪ੍ਰਸਿੱਧ ਹੋ ਗਿਆ। ਮਤਲਬ ਸਾਡੇ ਕੋਲੇ ਸਿਸਟਮ ਦੇ ਵਿੱਚ ਸਾਡੀਆਂ ਇੱਕ ਰੂਰਲ ਗੇਮਸ ਹੁੰਦੀਆਂ ਸੀ, ਰਵਾਇਤੀ ਖੇਡਾਂ ਜਿਹੜੀਆਂ ਹਰ ਤਰ੍ਹਾਂ ਦੀ ਮੈਂਟਲ ਐਕਸਰਸਾਈਜ਼, ਮਿੱਟੀ ਤੋਂ ਦੂਰ ਹੋ ਗਏ। ਹੁਣ ਅੱਜ ਜਿਹੜਾ ਕਾਉਂਸਲਰ ਇੱਕ ਪ੍ਰੋਫੈਸ਼ਨ ਅਸੀਂ ਬਣਾ ਲਿਆ ਨਾ, ਉਹ ਇਨਸਾਫ ਨਹੀਂ ਹੋ ਰਿਹਾ। ਮਾਂ ਤੋਂ ਵਧੀਆ ਕਾਉਂਸਲਰ ਬੱਚੇ ਦਾ ਕੌਣ ਹੋ ਸਕਦਾ? ਸਾਨੂੰ ਜ਼ਿੰਮੇਵਾਰੀ ਹੀ ਸੰਭਾਲਣੀ ਪਊਗੀ, ਸਾਨੂੰ ਰਸਮੀ ਖਿਤਾਬਾਂ ਤੋਂ ਬਾਹਰ ਆਉਣਾ ਪਊਗਾ। ਟੀਚਰ ਜਿਸ ਦਿਨ ਦਾ ਟੀਚਰ ਸੀਗਾ ਉਸ ਦਿਨ ਤੋਂ ਪੂਜਿਆ ਜਾਂਦਾ ਸੀ, ਹੈ ਨਾ, ਇਤਿਹਾਸ ਵਿੱਚ ਇਕਲਵਿਆ ਨੇ ਅੰਗੂਠਾ ਦਿੱਤਾ ਆਪਣੇ ਟੀਚਰ ਨੂੰ। ਆ ਟੀਚਰ ਨੂੰ ਵੀ ਨਾ, ਇੱਥੇ ਇਹ ਇੱਕ ਪ੍ਰੋਫੈਸ਼ਨ ਨਹੀਂ ਹੈ, ਇਹ ਜੌਬ ਨਹੀਂ ਹੈ, ਸਰਵਿਸ ਹੈ, ਸੇਵਾ। ਮੈਂ ਇਹ ਕਹੂੰਗੀ ਕਿ ਟੀਚਰ ਪ੍ਰੋਫੈਸ਼ਨ 'ਚ ਉਹ ਆਵੇ। ਹੁਣ ਅੱਜ ਇੰਨੀ ਬਦਕਿਸਮਤੀ ਹੈ ਕਿ ਨਾ ਟੀਚਰ ਨੂੰ ਆਪਣੇ ਸਬਜੈਕਟ ਦਾ ਪਤਾ ਹੁੰਦਾ, ਬੱਚੇ ਦੇ ਮਨ ਦਾ ਤਾਂ ਕੀ ਪਤਾ ਹੋਣਾ, ਟੀਚਰ ਨੂੰ ਤਾਂ ਉਸ ਕਿਤਾਬ ਦਾ ਵੀ ਨਹੀਂ ਪਤਾ ਹੁੰਦਾ ਜਿਹੜੀ ਉਹਨੂੰ ਪੜ੍ਹਾਉਣਾ, ਬੱਚੇ ਦੀ ਜ਼ਿੰਮੇਵਾਰੀ। ਆਪਾਂ ਸਾਰੇ ਟੀਚਰਾਂ ਨੂੰ ਇੱਕੋ ਤਕੜੀ ਦੇ ਵਿੱਚ ਤੋਲ ਸਕਦੇ? ਬਿਲਕੁਲ ਨਹੀਂ ਤੋਲ ਸਕਦੇ, ਪਰ ਮੈਂ ਇਹ ਜ਼ਰੂਰ ਕਹੂੰਗੀ ਕਿ ਅਸੀਂ ਸਾਰੇ ਮਾਪੇ ਬਣੀਏ ਪਹਿਲਾਂ, ਕਿਉਂਕਿ ਕਿਤੇ ਨਾ ਕਿਤੇ ਅਸੀਂ ਸਾਰੇ ਪੇਰੈਂਟਸ ਹਾਂ। ਕਈ ਅਧਿਆਪਕ ਇਹੋ ਜਿਹੇ ਆ ਜਿਨ੍ਹਾਂ ਨੇ ਸਾਨੂੰ ਪੜਾਇਆ ਹੈਗਾ, ਜਿਨ੍ਹਾਂ ਨੇ ਤੁਹਾਨੂੰ ਪੜਾਇਆ, ਤੁਸੀਂ ਤਾਂ ਹੀ ਇੱਥੇ ਬੈਠੇ ਹੋ, ਉਹਨਾਂ ਦੇ ਆਪਾਂ ਨੂੰ ਸਜਦਾ ਕਰਨਾ ਬਣਦਾ। ਦੇਖੋ ਬੱਚੇ ਦਾ ਪਹਿਲਾ ਟੀਚਰ ਉਹਦੀ ਮਾਂ ਹੈ ਤੇ ਦੂਜਾ ਉਹਦਾ ਟੀਚਰ, ਮਾਂ ਜਿਹੜੀ ਆ ਉਹਦਾ ਅਧਿਆਪਕ ਹੈਗਾ। ਬੱਚੇ ਦੀ ਲਾਈਫ ਨੂੰ ਸ਼ੇਪ ਹੀ ਦੋ ਕਰਦਾ। ਜ਼ਿੰਦਗੀ ਦੇ ਪਹਿਲੇ 6 ਸਾਲਾਂ 'ਚ ਬੱਚੇ ਦਾ ਮੈਕਸੀਮਮ ਡਿਵੈਲਪਮੈਂਟ ਹੋ ਜਾਂਦੀ ਹੈ, ਮਾਂ ਤੋਂ ਬਾਅਦ ਟੀਚਰ। ਔਰ ਅੱਜ ਵੀ ਉਹ ਹੈਗੇ ਆ ਟੀਚਰ ਜਿਨ੍ਹਾਂ ਨੂੰ ਬੱਚੇ ਗੁਰੂ ਸਮਝਦੇ, ਜਿਨ੍ਹਾਂ ਦੇ ਅੱਗੇ ਅੱਖ ਵੀ ਨਹੀਂ ਚੁੱਕਦੇ। ਇਹ ਕਿਤੇ ਜਿਹੜਾ ਰਿਲੇਸ਼ਨ ਗੁਆਚ ਗਿਆ ਉਹ ਅੱਜ ਸਿਸਟਮ ਦੇ ਵਿੱਚ ਫਿਰ ਆ ਗਿਆ। SMCs ਬਣੀਆਂ ਨੇ, ਗਵਰਨਮੈਂਟ ਦਾ ਸਿਸਟਮ ਹੈ। ਹੁਣ ਬਦਕਿਸਮਤ ਹੀ ਹੈ ਇਸ ਦੇਸ਼ ਵਿੱਚ ਕਿ ਇੱਕ ਸੜਕ ਰਿਪੇਅਰ ਹੋਣੀ ਹੈ, ਐਗਜ਼ੀਕਿਊਸ਼ਨ ਦਾ ਕੰਮ ਆ ਜੁਡੀਸ਼ਰੀ ਕਰ ਰਹੀ ਹੈ। ਜਦੋਂ ਕੋਰਟ ਦਾ ਡੰਡਾ ਪੈਂਦਾ ਉਦੋਂ ਅਸੀਂ ਸੁਧਰ ਕੇ ਕੰਮ ਕਰਦੇ ਹਾਂ, ਅਦਰਵਾਈਜ਼ ਕੰਮ ਹੀ ਨਹੀਂ ਕਰਨਾ ਚਾਹੁੰਦੇ। ਬਾਤਾਂ ਵੀ ਗੁੰਮ ਹੋ ਗਈਆਂ, ਯਾਦਾਂ ਵੀ ਗੁੰਮ ਹੋ ਗਈਆਂ, ਯਾਦਾਂ ਵੀ ਗੁੰਮ ਹੋ ਗਈਆਂ। ਹੁਣ SMCs ਜਿਹੜੀਆਂ ਸਕੂਲਾਂ 'ਚ ਬਣੀਆਂ ਨੇ ਉਹਦੇ 'ਚ ਮਾਪੇ ਵੀ ਨੇ, ਅਧਿਆਪਕ ਵੀ ਨੇ ਅਤੇ ਬੱਚੇ ਵੀ ਨੇ। ਅੱਜ ਵੈਸੇ ਇਸ ਮੰਚ ਤੋਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਬਚਪਨ ਦੀਆਂ ਗੱਲਾਂ ਜ਼ਰੂਰ ਯਾਦ ਕਰਿਓ। ਮੈਂ ਤਾਂ ਬਹੁਤ ਯਾਦ ਕਰਦਾ ਪਿਆ ਅੱਜ, ਮੈਂ ਕਈ ਗੱਲਾਂ 'ਤੇ ਖੁਸ਼ ਵੀ ਹੋਇਆ, ਕਈ ਗੱਲਾਂ 'ਤੇ ਮੈਨੂੰ ਗੁੱਸਾ ਵੀ ਆਇਆ। ਮੈਂ ਉਹ ਗਲਤੀਆਂ ਕਿਉਂ ਕੀਤੀਆਂ? ਆਪਣੀਆਂ ਗਲਤੀਆਂ ਵੱਲ ਸਾਨੂੰ ਦੇਖਣਾ ਪਵੇਗਾ। ਅੱਜ ਵੀ ਅਸੀਂ ਗਲਤੀਆਂ ਕਰਦੇ ਪਏ, ਬੱਚਿਆਂ ਨੂੰ ਵਕਤ ਨਹੀਂ ਦੇ ਰਹੇ। ਡਾਕਟਰ ਰਮਨੀਕ ਕੌਰ, ਸਵਾਲ ਮੈਂ ਇੱਕ ਛੱਡ ਕੇ ਗਿਆ ਸੀਗਾ, ਬੱਚਾ ਜੰਮਣਾ ਜ਼ਰੂਰੀ ਹੈ? ਇੱਕ ਫੈਮਿਲੀ ਲਾਈਫ ਦੀ ਕੰਪਲੀਸ਼ਨ ਲਈ, ਟੂ ਗਿਵ ਇੱਕ ਵੂਮਨ ਦੀ ਕੰਪਲੀਸ਼ਨ ਲਈ, ਆਈ ਥਿੰਕ ਬੱਚਾ ਜੰਮਣਾ ਜ਼ਰੂਰੀ ਹੈ ਸਾਈਕੋਲੋਜੀਕਲੀ। ਬੱਚਾ ਜੰਮਣਾ ਜ਼ਰੂਰੀ ਹੈ, ਫਿਰ ਇੱਕ ਸਾਇੰਸ ਕਹਿੰਦੀ ਹੈ ਬੱਚਾ ਜੰਮਣਾ ਜ਼ਰੂਰੀ ਹੈ, ਸਾਡਾ ਸਮਾਜ ਕਹਿੰਦਾ, ਪਰ ਬੱਚੇ ਜੰਮਣ ਤੋਂ ਬਾਅਦ ਜ਼ਿੰਮੇਵਾਰੀ ਲਈ ਕੀ ਸਮਝਣਾ ਜ਼ਰੂਰੀ ਹੈ? ਇਹ ਕੌਣ ਪੜਾਊਗਾ ਸਾਨੂੰ? ਇਹ ਜਿੱਦਾਂ ਮੈਮ ਨੇ ਵੀ ਗੱਲ ਕੀਤੀ, ਸਰ ਨੇ ਵੀ ਗੱਲ ਕੀਤੀ, ਵੀ ਆਰ ਲੂਜ਼ਿੰਗ ਆਰ ਫੈਮਿਲੀ ਵੈਲਿਊਜ਼। ਇੱਕ ਉਹ ਜਿਹੜੀ ਜੁਆਇੰਟ ਫੈਮਿਲੀ ਦਾ ਕਨਸੈਪਟ ਹੁੰਦਾ ਸੀ, ਦਾਦਾ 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 ਦਾਦੀ ਨਾਨਾ ਨਾਨੀ ਜਿਹੜੇ ਸਾਨੂੰ ਪੜ੍ਹਾਉਂਦੇ ਸੀਗੇ, ਸਿਖਾਉਂਦੇ ਸੀ, ਬੁਝਾਰਤਾਂ ਕਰਦੇ ਸੀ, ਰਾਤ ਨੂੰ ਸਟੋਰੀ ਸੁਣਾਉਂਦੇ ਸੀਗੇ। ਹੁਣ ਉਹੀ ਸਾਡੇ ਬੱਚੇ ਯੂਟਿਊਬ ਦੇਖ ਕੇ ਸੁਣਦੇ ਆ ਜਾਂ ਫਿਰ ਟੀਵੀ ਦੇਖ ਕੇ ਸੁਣਦੇ ਹੈਗੇ ਆ। ਅਸੀਂ ਘਰਾਂ 'ਚੋਂ ਫਲੈਟ ਤੇ ਆ ਗਏ ਨਾ, ਕੋਠੀਆਂ 'ਚ ਆ ਗਏ, ਕੋਠੀਆਂ ਵਿੱਚ ਆ ਗਏ, ਕੰਕਰੀਟ ਦੇ ਜੰਗਲਾਂ 'ਚ ਰਹਿਣ ਲੱਗ ਪਏ ਅਸੀਂ। ਟੂ ਦਾ ਸਿਟੀ, ਮੈਂ ਤੇ ਇੱਕ ਹੋਰ ਵੀ ਗੱਲ ਕਹਿਣਾ ਚਾਹੁੰਦੀ ਸੀ, ਸਾਡੇ ਲਈ WhatsApp ਜ਼ਿਆਦਾ ਜ਼ਰੂਰੀ ਹੈ, Facebook ਜ਼ਿਆਦਾ ਜ਼ਰੂਰੀ ਹੈ, ਬੱਚਾ ਨਹੀਂ ਜ਼ਰੂਰੀ ਹੈਗਾ, ਬੱਚਾ ਜ਼ਰੂਰੀ ਨਹੀਂ ਹੈ, ਬੱਚਾ ਨਹੀਂ ਜ਼ਰੂਰੀ ਹੈਗਾ। ਇਹਦੇ ਨਾਲ ਮੈਂ ਇੱਕ ਹੋਰ ਵੀ ਇੱਥੇ ਗੱਲ ਦੱਸਣਾ ਚਾਹੁੰਦੀ ਸੀ ਕਿ ਬੱਚਾ ਦੀ ਫਿਜ਼ੀਕਲ ਤੇ ਸੈਕਸ਼ੂਅਲ ਡਿਵੈਲਪਮੈਂਟ ਤੇ ਬਹੁਤ ਫਰਕ ਪੈ ਰਿਹਾ ਹੈਗਾ। ਜੋ ਸੈਕਸ਼ੂਅਲ ਡਿਵੈਲਪਮੈਂਟ 14 ਈਅਰਸ ਜਾਂ 13 ਈਅਰਸ ਤੋਂ ਸ਼ੁਰੂ ਹੁੰਦੀ ਸੀ ਪਹਿਲੇ, ਉਹ ਹੁਣ 9 ਈਅਰਸ ਜਾਂ 8 ਈਅਰਸ ਤੋਂ ਸ਼ੁਰੂ ਹੋ ਰਹੀ ਹੈ। ਦੈਟ ਇਜ਼ ਦਾ ਕੌਜ਼, ਦੇਰ ਆਰ ਰੇਪਸ ਹੋ ਰਹੇ ਹੈਗੇ ਆ ਬੱਚਿਆਂ ਵਿੱਚ, ਰੇਪਸ ਹੋ ਰਹੇ ਬਿਕੋਜ਼ ਦੇ ਆਰ ਹੈਵਿੰਗ ਅ ਪ੍ਰੀ ਮੈਚੋਰ ਸੈਕਸ਼ੂਅਲ, ਪ੍ਰੀ ਕੋਸ਼ੀਅਸ ਕਹਿੰਦੇ ਅਸੀਂ ਉਹਨੂੰ, ਦਾ ਸੈਕਸ਼ੂਅਲ
ਇਹ ਤੇ ਸਭ ਨੂੰ ਸੋਚਣਾ ਪਏਗਾ ਹੁਣ ਕਿ ਜਿਹੜੇ ਅਸੀਂ ਇਨਫੈਕਟ ਇੱਕ ਇੱਥੇ ਹੋਰ ਅਗਰ ਮੈਂ ਇੱਥੇ ਆਈ ਹਾਂ ਤਾਂ ਦੱਸਣਾ ਚਾਹੁੰਦੀ ਹਾਂ ਜਿਹੜਾ ਅਸੀਂ ਦੁੱਧ ਵਗੈਰਾ ਪੀਂਦੇ ਹਾਂ ਉਹਦੇ ਵਿੱਚ ਇੱਕ ਇੱਦਾਂ ਦਾ ਹਾਰਮੋਨ ਹੁੰਦਾ ਹੈ ਪਤਾ ਹੋਏਗਾ ਪਿਟਸਨ ਲਗਾਉਂਦੇ ਹੈਗੇ ਅਸੀਂ ਉਹਨੂੰ ਹੈ ਨਾ ਮੱਝਾਂ ਗਾਵਾਂ ਨੂੰ ਦੈਟ ਇਜ਼ ਕੋਜ਼ਿੰਗ ਪ੍ਰੀਕੋਸ਼ੀਅਸ ਡਿਵੈਲਪਮੈਂਟ ਪਿਊਬਰਟੀ ਕਰ ਰਿਹਾ ਹੈਗਾ ਬੱਚਿਆਂ ਨੂੰ ਲੜਕੀਆਂ ਦੀ ਸਾਰੀ ਡਿਵੈਲਪਮੈਂਟ ਵਾਲ ਆਉਣਾ ਬ੍ਰੈਸਟ ਡਿਵੈਲਪਮੈਂਟ ਸਭ ਕੁਛ ਜਲਦੀ ਹੋ ਰਿਹਾ ਹੈਗਾ ਇਨਫੈਕਟ ਪਿੱਛੇ ਤੇ ਆਇਆ ਵੀ ਸੀਗਾ ਕਿ ਗਵਰਨਮੈਂਟ ਨੇ ਪਿਟਸਨ ਮੈਨੂਫੈਕਚਰ ਕਰਨੀ ਬੰਦ ਕਰਤੀ ਸੀ ਬਟ ਬਹੁਤ ਹੱਲਾ ਹੋਇਆ ਤੇ ਦੈਟ ਕੁਡ ਨਾਟ ਬੀ ਐਗਜ਼ੀਕਿਊਟਿਡ ਸੋ ਇਟ ਇਜ਼ ਫੋਰ ਅਸ ਐਵਰੀਬਡੀ ਲਾਈਕ ਈਵਨ ਪਿੰਡਾਂ ਵਿੱਚ ਲੋਕਾਂ ਨੂੰ ਇਟ ਇਜ਼ ਅ ਰਿਕੁਐਸਟ ਟੂ ਸਟੋਪ ਯੂਜ਼ਿੰਗ ਆਲ ਦੀਜ਼ ਡਰੱਗਸ ਸਹੀ ਮਾਇਨੇ 'ਚ ਸਰੀਰਕ ਤੌਰ 'ਤੇ ਅਤੇ ਮਾਨਸਿਕ ਤੌਰ 'ਤੇ ਸਾਡਾ ਘਾਟ ਕੀਤਾ ਜਾ ਰਿਹਾ ਸਾਡਾ ਬਚਪਨ ਆ ਜਿਹੜਾ ਉੱਥੇ ਹੀ ਗਵਾਚ ਰਹੇਗਾ ਵਿਨੋਦ ਕੁਮਾਰ ਜੀ ਜਦੋਂ ਇੱਕ ਬੱਚਾ ਆਪਦੇ ਮਾਂ ਪਿਓ ਨੂੰ ਸਵਾਲ ਇਹੋ ਜਿਹਾ ਕਰਦਾ ਘਰੇ ਗਿਆ ਉਹਨੂੰ ਇੱਕ ਬੱਚੇ ਨੇ ਸਵਾਲ ਕੀਤਾ ਮੈਂ ਸੁਣ ਰਿਹਾ ਸੀਗਾ ਉਹ ਬੱਚਾ ਸਵਾਲ ਕਰ ਰਿਹਾ ਕਿ ਫਾਦਰ ਸਾਹਿਬ ਜਾਂ ਡੈਡੀ ਜੋ ਵੀ ਉਹ ਕਹਿੰਦਾ ਪਾਪਾ ਕਹਿੰਦਾ ਉਹ ਕਹਿੰਦਾ ਵੀ ਤੁਹਾਡਾ ਇੱਕ ਘੰਟੇ ਤੁਸੀਂ ਕਮਾਈ ਕਿੰਨੀ ਕਰਦੇ ਹੋ ਉਹ ਉਹਨੂੰ ਡਾਂਟਦਾ ਭੇਜ ਦਿੰਦਾ ਫਿਰ ਉਹ ਦੁਬਾਰਾ ਸਵਾਲ ਪੁੱਛਦਾ ਫਿਰ ਉਹਨੂੰ ਡਾਂਟ ਪੈਂਦੀ ਹੈ ਫਿਰ ਉਹ ਪਿਓ ਸੋਚਦਾ ਵੀ ਸ਼ਾਇਦ ਕੋਈ ਇਹਨੇ ਕਰਨਾ ਹੋਵੇ ਮੈਂ ਦੱਸ ਦੇਵਾਂ ਉਹ ਕਹਿੰਦਾ ਇੱਕ ਘੰਟੇ ਦਾ ਮੈਂ 100 ਰੁਪਇਆ ਕਮਾਉਂਦਾ ਬੱਚੇ ਕੋਲ 50 ਰੁਪਏ ਸੀ ਉਹਨੇ ਦੱਸੇ ਨੀਗੇ ਕਹਿੰਦਾ ਮੈਨੂੰ 50 ਰੁਪਏ ਹੋਰ ਦੇ ਦਿਓ ਤੁਸੀਂ ਉਹਨੇ 50 ਰੁਪਏ ਹੋਰ ਲੈ ਕੇ ਜਦੋਂ 100 ਰੁਪਇਆ ਹੋ ਗਿਆ ਅਤੇ ਹੁਣ ਕਹਿੰਦਾ ਕਹਿੰਦਾ ਮੈਨੂੰ ਆਪਦਾ 1 ਘੰਟਾ ਦੇ ਦਿਆ ਕਰੋ ਅਸ ਚੱਕੋ 100 ਰੁਪਇਆ ਉੱਥੇ ਬਾਪ ਕੋਲ ਕੀ ਜਵਾਬ ਹੋਊਗਾ ਬਿਲਕੁਲ ਮੈਂ 2-3 ਬਾਤੋਂ ਕੋ ਐਡ ਕਰਕੇ ਇਸਕਾ ਜਵਾਬ ਦੇਣਾ ਚਾਹ ਰਹਾ ਕਿਉਂਕਿ ਉਹ ਬੱਚਾ ਕਹਿ ਰਿਹਾ ਜੀ ਸਮਝ ਨਹੀਂ ਦੇ ਰਹੇ ਸਾਨੂੰ ਬਿਲਕੁਲ ਅੱਜ ਕੇ ਦਿਨ UK ਨੇ ਯੂਨਾਈਟਿਡ ਕਿੰਗਡਮ ਮੇ ਲੋਨਲੀਨੈਸ ਕੇ ਲੀਏ ਮਿਨਿਸਟਰ ਕੋ ਅਪਾਇੰਟ ਕੀਆ ਹੈ ਔਰ ਇੰਡੀਆ ਮੇ ਵੀ ਜੋ ਅਪਰ ਮਿਡਲ ਕਲਾਸ ਹੈ ਜਾਂ ਜੋ ਅਰਬਨ ਲੋਕ ਹੈ ਉਨਕੋ ਆਜ ਕੇ ਦਿਨ ਲੋਨਲੀਨੈਸ ਕੇ ਲੀਏ ਕੁਛ ਨਾ ਕੁਛ ਇੰਤਜ਼ਾਮ ਕਰਨਾ ਚਾਹੀਏ ਉਨਕੋ ਜ਼ਰੂਰਤ ਹੈ ਅਭੀ ਨਿਊਜ਼ ਆ ਰਹੀ ਹੈ ਕਿ 5ਵੀਂ ਕਲਾਸ ਕੇ 7ਵੀਂ ਕਲਾਸ ਕੇ ਬੱਚੇ ਕਿਉਂਕਿ ਉਨਕੇ ਮਾਰਕਸ ਕਮ ਆਏ ਦੈਨ ਦੇ ਆਰ ਕਮਿਟਿੰਗ ਸੁਸਾਈਡ ਔਰ ਉਹ ਪ੍ਰੈਸਰ ਕਹਾਂ ਸੇ ਆ ਰਹਾ ਹੈ ਉਨਕੋ ਇਤਨਾ ਮੈਕੇਨਾਈਜ਼ ਕਿਉਂ ਕੀਆ ਜਾ ਰਹਾ ਹੈ ਅਗਰ ਹਮ ਦੇਖੇ ਕਿ ਅੱਜ ਕੇ ਦਿਨ ਸਭਸੇ ਬੜੀ ਦਿੱਕਤ ਆਰਟੀਫਿਸ਼ੀਅਲ ਇੰਟੈਲੀਜੈਂਸ ਕਾ ਜੋ ਯੁੱਗ ਹੈ ਉਸ ਦੇ ਵਿੱਚ ਸਾਨੂੰ ਇਹ ਸਮਝਣਾ ਪਊਗਾ ਕਿ ਅਸੀਂ ਟਾਈਮ ਹੀ ਨਹੀਂ ਦਿੰਦੇ ਵਰਚੁਅਲ ਦੌਰ ਵਿੱਚ ਬਾਤ ਕਰਨ ਦੇ ਲਈ ਔਰ ਮੈਂ ਮਾਸਟਰ ਡਿਗਰੀ ਨੂੰ ਪੜ੍ਹਾਉਂਦਾ ਹਾਂ ਯੂਨੀਵਰਸਿਟੀ 'ਚ ਮੇਰਾ ਸਬਜੈਕਟ ਸੋਸ਼ੀਓਲੋਜੀ ਸਮਾਜ ਸ਼ਾਸਤਰ ਸੋ ਮੈਂ ਓਬਜ਼ਰਵ ਕਰ ਰਹਾ ਹੂੰ ਕਿ ਵਹਾਂ ਪੇ ਲਗਭਗ 50% ਬੱਚੇ ਡਿਪਰੈਸ਼ਨ ਕੇ ਸ਼ਿਕਾਰ ਹੈ ਐਂਡ ਦੇ ਆਰ ਸਰਚਿੰਗ ਸਮ ਰਿਮੇਡੀ ਕਿ ਉਨਕੋ ਕੋਈ ਬਾਤ ਕਰਨੇ ਵਾਲਾ ਮਿਲ ਜਾਏ ਦੋਸਤ ਮਿਲ ਜਾਏ ਔਰ ਉਨਮੇ ਬਹੁਤ ਬੜਾ ਪ੍ਰੋਬਲਮ ਇਹ ਰਹਿਤਾ ਹੈ ਕਿ ਹਮ ਇਸ ਬੰਦੇ ਸੇ ਬਾਤ ਨਹੀਂ ਕਰੇਂਗੇ ਨੌਰਥ ਈਸਟ ਵਾਲਾ ਸਾਊਥ ਵਾਲੇ ਸੇ ਨਹੀਂ ਕਰੇਗਾ ਜਾਂ ਇਸਸੇ ਨਹੀਂ ਕਰੇਗਾ ਔਰ ਜੋ ਛੋਟੇ ਬਚਪਨ ਕਾ ਮਾਮਲਾ ਹੈ ਉਹ ਬਹੁਤ ਹੀ ਕੋਮਲ ਮਨ ਹੋਤਾ ਹੈ ਉਸਕਾ ਉਸ ਟਾਈਮ ਪੇ ਔਰ ਉਸ ਟਾਈਮ ਪੇ ਹਮ ਅਗਰ ਜੋ ਵੀ ਬਾਤ ਬੋਲ ਰਹੇ ਹੈ ਅਗਰ ਪੇਰੈਂਟਸ ਟ੍ਰੇਨਡ ਨਹੀਂ ਹੈ ਜੋ ਹਮਨੇ ਪਹਿਲੇ ਹੀ ਬਾਤ ਕੀਆ ਕਿ ਪੇਰੈਂਟ ਸੈਂਟ੍ਰਿਕ ਆਪ ਟ੍ਰੇਨਿੰਗ ਦੇ ਰਹੇ ਹੈ ਜਾਂ ਚਾਈਲਡ ਸੈਂਟ੍ਰਿਕ ਦੇ ਰਹੇ ਹੈ ਤੋ ਉਹ ਉਨਕੋ ਕੈਜੂਅਲੀ ਕੁਛ ਵੀ ਬੋਲ ਦੇਤੇ ਹੈ ਔਰ ਉਹ ਉਸਕੇ ਮਨ ਮੇ ਇਸ ਤਰੀਕੇ ਸੇ ਘਰ ਕਰ ਜਾਤਾ ਹੈ ਕਿ ਉਹ ਇੱਕ ਲਾਈਫ ਟਾਈਮ ਕੇ ਲੀਏ ਡਿਸਆਰਡਰ ਡਿਵੈਲਪ ਕਰ ਸਕਤਾ ਹੈ ਔਰ ਬੱਚੇ ਕੇ ਜਨਮ ਕੇ ਟਾਈਮ ਪੇ ਇੱਕ ਔਰ ਗੜਬੜ ਹੋ ਰਹੀ ਹੈ ਹਮਾਰੀ ਮੈਡੀਕਲ ਇੰਡਸਟਰੀ ਮੇ ਕਿ ਹਮਾਰੇ 90% ਜਾਂ 80% ਬੱਚੇ ਸਿਜੇਰੀਅਨ ਪੈਦਾ ਹੋ ਰਹੇ ਹੈ ਯੇ ਇੱਕ ਪੈਥੈਟਿਕ ਸਿਚੁਏਸ਼ਨ ਹੈ ਪੈਸਾ ਕਮਾਨੇ ਕਾ ਇੱਕ ਅਲੱਗ ਬਿਜ਼ਨਸ ਹੋ ਗਿਆ ਹੈ ਹਾਂ ਉਹ ਉਸ ਪੇ ਬਾਤ ਕਰ ਲੈਂਗੇ ਹਮ ਇਸਕੇ ਸਾਥ ਸਾਥ ਮੈਂ ਜੋ ਮਨੋਵਿਗਿਆਨ ਕੀ ਬਾਤ ਕਰੇਂਗੇ ਉਸਮੇ ਪ੍ਰੋਬਲਮ ਕਿਆ ਰਹਾ ਹੈ ਡਾਕਟਰ ਦੇ ਸਵਾਲ ਉੱਠ ਪਏ ਅਧਿਆਪਕਾਂ ਤੇ ਉੱਠ ਪਏ ਸਰਕਾਰ ਤੇ ਵੀ ਉੱਠ ਪਏ ਸਭਸੇ ਪਹਿਲੇ ਜ਼ਿੰਮੇਵਾਰੀ ਕੌਣ ਚੱਕੂਗਾ ਸਾਰੇ ਦੇ ਸਵਾਲ ਚੁੱਕ ਰਹੇ ਆਪਾਂ ਪਹਿਲੇ ਹਮੇ ਹੋਲਿਸਟਿਕ ਦੇਖਣਾ ਪੜੇਗਾ ਚਾਈਲਡ ਆਪਣੇ ਆਪ ਮੇ ਕੁਛ ਨਹੀਂ ਹੈ ਬੱਚਾ ਸਮਾਜ ਕਾ ਇੱਕ ਹਿੱਸਾ ਹੈ ਹਮੇ ਸਮਾਜ ਕੋ ਰੀਵਿਜ਼ਿਟ ਕਰਨਾ ਪੜੇਗਾ ਸਾਨੂੰ ਸਮਝਣਾ ਚਾਹੀਦਾ ਕਿ ਸਮਾਜ ਇੱਕ ਛੋਟੇ ਛੋਟੇ ਹਿੱਸਾ 'ਚ ਵਟਾ ਹੋਇਆ ਨਹੀਂ ਹੈਗਾ ਉਸਕੇ ਹਰ ਮੈਂ ਥੋੜ੍ਹੇ ਥੋੜ੍ਹੇ ਤੁਹਾਡੇ ਸਵਾਲ ਦੇ ਵਿੱਚੋਂ ਇੱਕ ਸਵਾਲ ਲੈ ਰਿਹਾ ਕਰਨਵੀ ਗਰੇਵਾਲ ਜਿਹੜਾ ਸਾਡੇ ਮੁਲਕ ਦੇ ਵਿੱਚ ਜਾਂ ਮੈਂ ਕਹੂੰ ਸਾਡੇ ਸਿਸਟਮ ਦੇ ਵਿੱਚ ਇੱਕ ਚੀਜ਼ ਆ ਗਈ ਹੈ ਜਾਤ ਪਾਤ ਅਸੀਂ ਮੁਲਾਕਾਤ ਨਹੀਂ ਕਰਦੇ ਮਿਲਦੇ ਨਹੀਂ ਨੀਵਾਂ ਉੱਚਾ ਇੱਕ ਦੂਜੇ ਨੂੰ ਦੇਖਦੇ ਹਾਂ ਇਸ ਬੱਚੇ ਨਾਲ ਨਹੀਂ ਖੇਡਣਾ ਗਾ ਸਾਡਾ ਜਿਹੜਾ ਸਮਾਜਿਕ ਬੋਧੇ ਵਿਕਾਸ ਉੱਥੇ ਹੀ ਰੁਕ ਜਾਂਦਾ ਕਿਉਂਕਿ ਅਸੀਂ ਆਪ ਬੱਚਿਆਂ ਦੇ ਵਿੱਚ ਇਹ ਚੀਜ਼ਾਂ ਪਾ ਰਹੇ ਹਾਂ ਕਿ ਇਹ ਗਰੀਬ ਬੱਚਾ ਇਹ ਇਹੋ ਜਿਹਾ ਬੱਚਾ ਇਹਦੇ ਮਾਪੇ ਉਹੋ ਜਿਹੇ ਹੈ ਇਸ ਨੂੰ ਬੱਚੇ ਨਾਲ ਨਹੀਂ ਖੇਡਣਾ ਗਾ ਅਸੀਂ ਅਧਿਆਪਕ ਵੀ ਗੱਲਬਾਤ ਘੱਟ ਕਰਦੇ ਹਾਂ ਚੈਟਿੰਗ ਜ਼ਿਆਦਾ ਕਰਦੇ ਹਾਂ ਅੱਜਕੱਲ੍ਹ ਚੈਟਿੰਗ ਵਾਲੀ ਗੱਲ ਤਾਂ ਨਹੀਂ ਸਹਿਮਤ ਹੋਊਂਗਾ ਕਿਉਂਕਿ ਅੱਜਕੱਲ੍ਹ ਸਾਰੇ ਫੇਸਬੁੱਕ ਫਰੈਂਡ ਬਣੇ ਹੋਏ ਆ ਅਸਲ ਵਿੱਚ ਫਰੈਂਡ ਨਹੀਂ ਹੈਗੇ ਫੇਸਬੁੱਕ ਫਰੈਂਡ ਸਾਰੇ ਹੈਗੇ ਹਾਂਜੀ ਟੀਚਰ ਤੇ ਬੱਚੇ ਨਾ ਫੇਸਬੁੱਕ ਫਰੈਂਡ ਹੈਗੇ ਸਾਰੇ ਉਦਾਂ ਬੱਚੇ ਵੀ ਤੁਹਾਡੇ ਨਾਲ ਬੇਸ਼ੱਕ ਉਸ ਲੈਵਲ ਤੇ ਤਾਂ ਗੱਲਾਂ ਬਾਤਾਂ ਕਰਦੇ ਹੋਣਗੇ ਕਾਫੀ ਬੱਚੇ ਨੇ ਮੇਰੇ ਖਿਆਲ ਨਾਲ ਮੈਨੂੰ ਇਹਦੇ ਨਾਲ ਜ਼ਿਆਦਾ ਬੱਚਿਆਂ ਦੀ ਗੱਲ ਮੇਰੇ ਕੋਲ ਆਉਂਦੀ ਆ ਜਿਵੇਂ ਅਸੀਂ ਬੱਚਿਆਂ ਨਾਲ ਰਲ ਕੇ ਗੀਤ ਬਣਾਉਂਦੇ ਆ ਬੱਚਿਆਂ ਨਾਲ ਰਲ ਕੇ ਕੰਮ ਕਰਦੇ ਆ ਉਸ ਤੋਂ ਬਾਅਦ ਬੱਚੇ ਮੇਰੇ ਜੋ ਤੁਸੀਂ ਗੀਤ ਬਣਾਇਆ ਸੀ ਮੈਂ ਉਸ ਤੇ ਵੀ ਆ ਜਾਂ ਜੋ ਤੁਸੀਂ ਗੀਤ ਬਣਾਇਆ ਸੀਗਾ ਬੱਚਿਆਂ ਨਾਲ ਕਿਵੇਂ ਗੱਲਬਾਤ ਕੀਤੀ ਸੀ ਮੈਂ ਉਹ ਗਾਣਾ ਵੀ ਸੁਣੂੰਗਾ
ਬੱਚਿਆਂ ਦੇ ਕੋਲ ਬੈਠ ਕੇ ਜਦੋਂ ਤੁਸੀਂ ਬੱਚਿਆਂ ਨੂੰ ਦੇਖ ਕੇ ਹੀ ਜਿਵੇਂ ਬੱਚੇ ਦੇ ਨਾਲ ਬੱਚਾ ਹੋ ਕੇ ਉਹਦੇ ਕੋਮਲ ਮਨ ਨੂੰ ਛੋਹ ਕੇ ਮੈਂ ਤਾਂ ਉਸਦੀ ਮਾਂ ਬਣਨਾ ਹੈ, ਮੈਂ ਅਧਿਆਪਕ ਤਾਂ ਬਣਨਾ ਹੈ, ਜਦੋਂ ਮੈਂ ਬੱਚੇ ਨਾਲ ਇੱਕ ਸੁਰ ਹੋ ਜਾਊਂਗਾ ਤੇ ਬੱਚਾ ਸਾਰਾ ਕੁਝ ਮੈਨੂੰ ਪੁੱਛਣ ਦੀ ਵੀ ਨਹੀਂ ਲੋੜ। ਉਹ ਕੁਦਰਤੀ ਤੁਹਾਡੇ ਸੁਰ ਕਿਵੇਂ ਮਿਲ ਜਾਂਦੇ ਬੱਚਿਆਂ ਨਾਲ ਕਿ ਤੁਸੀਂ ਗਾਇਕ ਹੋ ਇਸ ਲਈ ਮਿਲ ਜਾਂਦੇ ਆ? ਨਹੀਂ, ਮੈਨੂੰ ਲੱਗਦਾ ਜਿਹੜੀ ਚੀਜ਼ ਨਾਲ ਤੁਹਾਡਾ ਪਿਆਰ ਆ, ਜੇ ਬੇਜਾਨ ਚੀਜ਼ ਨਾਲ ਵੀ ਪਿਆਰ ਕਰਦੇ ਹੋ ਤੁਸੀਂ ਮਿਲ ਜਾਂਦੇ ਹੋ। ਬੱਚਾ ਤਾਂ ਫਿਰ ਜਾਗਦੀ ਜਿਉਂਦੀ ਚੀਜ਼ ਆ, ਉਹ ਤਾਂ ਇੰਨੀ ਵੱਡੀ ਕੁਦਰਤੀ ਚੀਜ਼ ਆ। ਤੁਸੀਂ ਪਿਆਰ ਤਾਂ ਕਰੋ ਨਾ ਕਿਸੇ ਨੂੰ ਵੀ ਕਰੋ। ਬੱਚਾ ਪਿਆਰ ਮੰਗਦਾ, ਕੁਛ ਵੀ ਨਹੀਂ ਮੰਗਦਾ, ਉਹ ਬੱਚੇ ਦੇ ਨੇੜੇ ਹੋਵੋ। ਜਿਵੇਂ ਅਸੀਂ ਕਹਿ ਰਹੇ ਹਾਂ ਵੀ ਪੇਰੈਂਟਸ ਦੂਰ ਹੋ ਗਏ ਨੇ, ਜੇ ਦੂਰ ਹੋ ਗਏ ਨੇ ਤਾਂ ਉਹ ਕਿਤੇ ਤਾਂ ਜਾਊਗਾ ਹੀ, ਫੋਨ ਮਿਲੂਗਾ ਉਹਨੂੰ। ਜੇ ਅਸੀਂ ਉਹਦੇ ਨੇੜੇ ਹੋਵਾਂਗੇ, ਜੇ ਰਿਸ਼ਤੇ ਸਾਡੇ ਪਹਿਲਾਂ ਜਿਵੇਂ ਇਕੱਠੇ ਰਹਿੰਦੇ ਸੀ ਪਰਿਵਾਰ, ਉਹ ਟੁੱਟ ਗਏ ਨੇ ਤਾਂ ਕਿਸੇ ਨੇ ਤਾਂ ਨੇੜੇ ਜਾਣਾ ਹੀ ਆ। ਜੇ ਮਾਤਾ ਪਿਤਾ ਨਹੀਂ ਨੇੜੇ ਜਾਣਗੇ, ਗਵਾਂਢੀ ਚ ਹੋਊਗਾ, ਗਵਾਂਢੀ ਤੋਂ ਸਿੱਖੂਗਾ ਤੇ ਉਹੀ ਕੁਛ ਕਰੂਗਾ। ਸੋ ਮੈਨੂੰ ਲੱਗਦਾ ਜ਼ਿੰਮੇਵਾਰੀ, ਜਿਵੇਂ ਅਸੀਂ ਇੱਕ ਵਾਰ ਅੱਗੇ ਸ਼ੋਸ਼ਣ ਤੇ ਗੱਲ ਹੋਈ ਸੀ ਵੀ ਬੱਚੇ ਦੇ ਮਾਪੇ, ਸਮਾਜ ਅਤੇ ਸਰਕਾਰ ਬੱਚੇ ਦੇ ਸ਼ੋਸ਼ਣ ਦੀ ਜ਼ਿੰਮੇਵਾਰ, ਅਸੀਂ ਸਾਰੇ ਹੀ ਆ। ਕਿਸੇ ਇੱਕ ਤੇ ਉਂਗਲ ਕਰਕੇ ਬਾਕੀ ਅਸੀਂ ਸੁਰਖ ਨੂੰ ਉਹੀ ਕਹਿ ਰਿਹਾ ਸੀ ਸਰ, ਜ਼ਿੰਮੇਵਾਰੀ ਕੌਣ ਲਊਗਾ? ਜ਼ਿੰਮੇਵਾਰੀ ਲੈਣ ਲਈ ਜ਼ਿੰਮੇਵਾਰ ਸਾਰੇ, ਪਰ ਜ਼ਿੰਮੇਵਾਰੀ ਲਊਗਾ ਕੌਣ ਸੁਧਾਰਨ ਦੀ? ਮੇਰੇ ਖਿਆਲ ਨਾਲ ਜਿਵੇਂ ਪਹਿਲਾਂ ਗੱਲ ਕਰੀ ਸੀ ਵੀ ਜੇ ਤੁਸੀਂ ਬੰਦੇ ਦਾ ਜਦੋਂ ਵਿਆਹ ਹੋ ਰਿਹਾ, ਜਿਵੇਂ ਇਹਨਾਂ ਨੇ ਗੱਲ ਕਰੀ ਸੀ ਵੀ ਮਨੋਵਿਗਿਆਨ, ਬੇਸ਼ੱਕ ਪਹਿਲਾਂ ਦਾਦਾ ਦਾਦੀ ਸੰਭਾਲ ਲੈਂਦੇ ਸੀ ਉਹ ਗੱਲ ਸੀ, ਪਰ ਅੱਜ ਦੀਆਂ ਸਥਿਤੀਆਂ ਸੰਭਾਲ ਕੇ ਹੀ ਗੱਲ ਕਰਨੀ ਪਊਗੀ ਨਾ। ਅੱਜ ਬਾਰੇ ਸੋਚ ਕੇ ਤੁਸੀਂ ਸਾਰਾ ਕੁਝ ਕਹੋ ਵੀ ਅਧਿਆਪਕ ਹੀ ਸਾਰਾ ਕੁਝ ਕਰੇ, ਉਹ ਇੱਕ ਸਮਾਜ ਦਾ ਅੰਗ ਆ। ਜਿਹੋ ਜਿਹਾ ਅਧਿਆਪਕ ਪਹਿਲਾਂ ਸੀ, ਜੇ ਅੱਜ ਅਧਿਆਪਕ ਚੇਂਜ ਹੋਇਆ ਤਾਂ ਸਮਾਜ ਨੇ ਮੇਰਾ ਖਿਆਲ ਉਹਨੂੰ ਵੀ ਸਾਰੇ ਬਦਲਦੇ ਪਏ, ਸਾਰੇ ਬਦਲਦੇ ਪਏ। ਚਲੋ ਤੁਸੀਂ ਚੈਨਲ ਨਾ ਬਦਲਿਓ, ਚੈਨਲ ਨਾ ਬਦਲਿਓ, ਮੈਂ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਊਂਗਾ। ਮੈਨੂੰ ਦਾਦਾ ਦਾਦੀ ਦੀ ਬੜੀ ਯਾਦ ਆ ਰਹੀ ਹੈ, ਨਾਨਾ ਨਾਨੀ ਦੀ ਬੜੀ ਯਾਦ ਆ ਰਹੀ ਹੈ, ਤੁਹਾਨੂੰ ਵੀ ਆਉਣੀ ਚਾਹੀਦੀ ਹੈ। ਯਾਦ ਕਰੀਓ ਨਾਨਾ ਨਾਨੀ ਤੁਹਾਨੂੰ ਬੁਝਾਰਤਾਂ ਸੁਣਾਉਂਦੇ ਹੁੰਦੇ ਸੀਗੇ, ਰਾਤ ਨੂੰ ਜਦੋਂ ਤੁਸੀਂ ਸੌਂਦੇ ਸੀਗੇ ਉਦੋਂ ਚੂਰੀ ਵੀ ਖਵਾਉਂਦੇ ਹੁੰਦੇ ਸੀਗੇ, ਦੁੱਧ ਵੀ ਪਿਆਉਂਦੇ ਹੁੰਦੇ ਸੀਗੇ, ਨਾਲ ਗੱਲਾਂ ਬਾਤਾਂ ਵੀ ਕਰਦੇ ਸੀ, ਬਦਾਮ ਦੀਆਂ ਗਿਰੀਆਂ ਵੀ ਤੁਹਾਨੂੰ ਖਵਾਉਂਦੇ ਸੀ, ਉਹ ਗੱਲਾਂ ਯਾਦ ਆ ਰਹੀਆਂ। ਮੈਨੂੰ ਤਾਂ ਬਹੁਤ ਯਾਦ ਆ ਰਹੀਆਂ, ਤੁਸੀਂ ਵੀ ਯਾਦ ਕਰੀਓ ਦਾਦਾ ਦਾਦੀ ਨੂੰ, ਨਾਨਾ ਨਾਨੀ ਦੀ ਉਹਨਾਂ ਬਾਤਾਂ ਨੂੰ। ਜੇ ਬਾਤਾਂ ਯਾਦ ਕਰੋਗੇ ਤਾਂ ਯਾਦਾਂ ਤਾਜ਼ੀਆਂ ਹੋ ਜਾਣਗੀਆਂ, ਤੁਹਾਨੂੰ ਵੀ ਯਾਦ ਆਏਗਾ ਤੁਹਾਡਾ ਬਚਪਨ ਕਿਵੇਂ ਬੀਤਿਆ ਸੀ ਅਤੇ ਅਸੀਂ ਆਪਦੇ ਬੱਚੇ ਨੂੰ ਬਚਪਨ ਦੇਣਾ ਕਿਵੇਂ। ਬ੍ਰੇਕ ਤੋਂ ਵਾਪਸ ਆ ਕੇ ਆਖਰੀ ਹਿੱਸੇ ਵਿੱਚ ਹੋਵਾਂਗੇ, ਬਚਪਨ ਦੀਆਂ ਕੁਝ ਯਾਦਾਂ ਹੋਰ ਤਾਜ਼ੀਆਂ ਕਰਾਂਗੇ। ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਬੱਚਿਆਂ ਲਈ ਅਸੀਂ ਕਿੰਨੇ ਸੱਚੇ ਹਾਂ, ਕਿਉਂਕਿ ਅਸੀਂ ਜਦੋਂ ਸ਼ੁਰੂਆਤ ਕਰਦੇ ਹਾਂ ਕਿਸੇ ਕੰਮ ਦੀ, ਮੈਨੂੰ ਇਹ ਲੱਗਦਾ ਕਿ ਜ਼ਿਆਦਾਤਰ ਝੂਠ ਬੋਲ ਕੇ ਕਰਦੇ ਹਾਂ। ਸੱਚ ਬੋਲਣਾ ਅਸੀਂ ਭੁੱਲਦੇ ਜਾ ਰਹੇ ਹਾਂ, ਜੋ ਸੱਚ ਤੋਂ ਅਸੀਂ ਦੂਰ ਹੋ ਜਾਵਾਂਗੇ ਅਸੀਂ ਹਰ ਚੀਜ਼ ਤੋਂ ਦੂਰ ਹੋ ਜਾਵਾਂਗੇ, ਕਿਉਂਕਿ ਬੱਚੇ ਆ ਜਿਹੜੇ ਉਹ ਸੱਚ ਬੋਲਦੇ ਆ ਅਤੇ ਤੁਹਾਡੇ ਤੋਂ ਵੀ ਉਮੀਦ ਕਰਦੇ ਤੁਸੀਂ ਸੱਚ ਬੋਲੋ, ਪਰ ਅਸੀਂ ਸੱਚ ਨਹੀਂ ਬੋਲਦੇ। ਸਵਾਲ ਸਾਡੇ 'ਤੇ ਵੀ ਹੈਗਾ, ਇਸੇ ਕਰਕੇ ਅਸੀਂ ਸਵਾਲ ਪੁੱਛ ਰਹੇ ਹਾਂ। ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਅੱਤ ਦੀ ਤਕਨੀਕ ਦੇ ਦੌਰ ਵਿੱਚ ਬਾਲ ਦਿਵਸ ਦੀ ਅਹਿਮੀਅਤ ਕਿੰਨੀ ਬਚੀ ਹੈ? ਡਾਕਟਰ ਰਮਨੀ ਕੌਰ, ਕੈਮੀਕਲ ਅਤੇ ਟੈਕਨੀਕਲ, ਇਹ ਦੋ ਚੀਜ਼ਾਂ ਸਾਡਾ ਬਚਪਨ ਖਾ ਰਹੀ ਹੈ। ਦੇਖੋ ਟੈਕਨੋਲੋਜੀ ਨੂੰ ਤੇ ਆਈ ਡੋਂਟ ਥਿੰਕ ਸੋ ਵੀ ਕੈਨ ਸਟਾਪ, ਕਿਉਂਕਿ ਸਾਰੇ ਵਰਲਡ ਦੀ ਟੈਕਨੋਲੋਜੀ ਬਹੁਤ ਜ਼ਿਆਦਾ ਫਾਸਟ ਚੱਲ ਰਹੀ ਹੈ ਅਤੇ ਅਸੀਂ ਆਪਣੇ ਬੱਚਿਆਂ ਨੂੰ ਉਹਦੇ ਤੋਂ ਬਿਲਕੁਲ ਨਹੀਂ ਕਰ ਸਕਦੇ ਹੈਗੇ। ਬਟ ਕੈਮੀਕਲਸ, ਯੈਸ, ਇਜ਼ ਵਨ ਥਿੰਗ ਵੀ ਹੈਵ ਟੂ ਸਟਾਪ, ਨਹੀਂ ਕਰਾਂਗੇ ਤੇ ਹੁਣ ਛੋਟੇ ਛੋਟੇ ਬੱਚਿਆਂ ਵਿੱਚ ਕੈਂਸਰ ਸ਼ੁਰੂ ਹੋ ਗਏ ਜੀ, ਹੈ ਨਾ। ਵੀ ਕੈਨ ਸੀ ਜਿਹੜਾ ਕਦੀ ਵੀ ਕੈਂਸਰ ਨਹੀਂ ਦੇਖਿਆ ਸੀਗਾ ਅਸੀਂ, ਹੁਣ ਉਹ ਛੋਟੇ ਬੱਚਿਆਂ ਵਿੱਚ 2 ਈਅਰਸ 3 ਈਅਰਸ 5 ਈਅਰਸ ਵਿੱਚ ਸ਼ੁਰੂ ਹੋ ਗਿਆ ਹੈਗਾ। ਇੰਨੀਆਂ ਬਿਮਾਰੀਆਂ, ਪੈਨਕ੍ਰੀਆਟਾਈਟਿਸ ਵਰਗੀ ਬਿਮਾਰੀ ਜਿਹੜੀ ਅੱਜ ਤੱਕ ਕਦੀ ਸੁਣੀ ਨਹੀਂ ਗਈ ਸੀਗੀ, ਉਹ ਬੱਚਿਆਂ ਵਿੱਚ ਸ਼ੁਰੂ ਹੋ ਗਈ ਹੈ। ਅਤੇ ਡਾਇਬਟੀਜ਼ ਕਿੰਨੀ ਵੱਧ ਗਈ ਹੈ ਬੱਚਿਆਂ ਵਿੱਚ, ਸ਼ੂਗਰ ਦੀ ਬਿਮਾਰੀ। ਅਗਰ ਅਸੀਂ ਆਪਣੇ ਖਾਣ ਪਾਣ ਵਿੱਚ, ਇਹ ਸਾਰੇ ਐਗਰੀਕਲਚਰਲ ਬ੍ਰਦਰਸ ਐਂਡ ਸਿਸਟਰਸ ਨੂੰ, ਇਟ ਇਜ਼ ਅ ਰਿਕੁਐਸਟ ਫਰੋਮ ਆਲ ਆਫ ਅਸ, ਅਤੇ ਅਗਰ ਤੁਸੀਂ ਨਹੀਂ ਸਟੋਪ ਕਰੋਗੇ, ਅਗਰ ਤੁਸੀਂ ਔਰਗੈਨਿਕ ਫੂਡਸ 'ਤੇ ਨਹੀਂ ਜਾਓਗੇ, ਦੈਨ ਐਕਚੁਲੀ ਅਸੀਂ ਆਪਣਾ ਫਿਊਚਰ ਖਰਾਬ ਕਰ ਰਹੇ ਹੈਗੇ ਆ। ਮਤਲਬ ਇੱਕ ਮੈਂਟਲ ਹੈਲਥ 'ਤੇ ਅਲੱਗ ਗੱਲ ਹੈਗੀ ਆ, ਆਪਾਂ ਆਪਣਾ ਫਿਜ਼ੀਕਲ ਹੈਲਥ ਹੀ ਨਹੀਂ ਦੇ ਪਾਵਾਂਗੇ ਬੱਚਿਆਂ ਨੂੰ, ਤਾਂ ਪੜ੍ਹਾਈ ਦਾ ਬੋਝ ਹੀ ਹੈ ਸਿਰਫ, ਪੜ੍ਹਾਈ ਦਾ ਬੋਝ ਕਿੱਦਾਂ? ਅਗਰ ਬੱਚਾ ਫਿਜ਼ੀਕਲ ਹੀ ਠੀਕ ਨਹੀਂ ਹੋਏਗਾ ਤਾਂ ਮੈਂਟਲ ਉਹ ਕਿੱਥੋਂ ਕਰ ਜਾਏਗਾ? ਫਿਜ਼ੀਕਲੀ ਉਹਨੂੰ ਇੰਨੀਆਂ ਪ੍ਰੋਬਲਮਸ, ਓਬੈਸਿਟੀ ਦੀ ਪ੍ਰੋਬਲਮ ਆ ਜਾਏਗੀ, ਡਾਇਬਟੀਜ਼ ਹੋ ਜਾਏਗੀ, ਉਹਦੀ ਪਿਊਬਰਟੀ ਜ਼ਿਆਦਾ ਆ ਜਾਏਗੀ, ਜਲਦੀ ਆ ਜਾਏਗੀ, ਉਹਨੂੰ ਖਿਆਲ ਗੰਦੇ ਆਉਣਗੇ, ਅਤੇ ਮੈਂਟਲ ਹੈਲਥ 'ਤੇ ਦੂਰ ਦੀ ਗੱਲ ਹੋ ਜਾਂਦੀ ਹੈ। ਪਰ ਇਹ ਫਿਜ਼ੀਕਲੀ ਤਾਂ ਆਪਣੇ ਆਪਣੇ ਬੱਚਿਆਂ ਨੂੰ ਸਟਰੋਂਗ ਕਰੀਏ। ਅਗਰ ਉਹਨਾਂ ਦਾ ਖਾਣ ਪਾਣ ਹੀ ਨਹੀਂ ਠੀਕ ਹੋਏਗਾ, ਦੁੱਧ ਵਿੱਚ ਹੀ, ਲਾਈਕ ਰਾਈਟ ਫਰੋਮ ਦ ਵੈਰੀ ਬਿਗਨਿੰਗ 6 ਮੰਥਸ ਤੋਂ ਅਸੀਂ ਕਹਿੰਦੇ ਹਾਂ ਕਿ ਦੁੱਧ ਦੇਣਾ ਸ਼ੁਰੂ ਕਰ ਦਿਓ, ਉਸ ਦੁੱਧ ਵਿੱਚ ਹੀ ਮਿਲਾਵਟ ਹੋਏਗੀ, ਅਤੇ 6 ਮੰਥਸ ਤੋਂ ਔਨਵਰਡ ਹੀ ਅਸੀਂ ਇਹ ਸ਼ੁਰੂ ਕਰਤਾ, ਅਤੇ ਬੱਚੇ ਦੀ ਫਿਜ਼ੀਕਲ ਹੈਲਥ ਕਿੱਥੇ ਜਾਏਗੀ? ਮੈਂਟਲ ਹੈਲਥ ਤਾਂ ਅਸੀਂ ਬਾਅਦ ਵਿੱਚ ਗੱਲ ਕਰਾਂਗੇ, ਪਹਿਲੇ ਫਿਜ਼ੀਕਲੀ ਤਾਂ ਅਸੀਂ ਆਪਣੇ ਬੱਚਿਆਂ ਨੂੰ ਸਟਰੋਂਗ ਕਰੀਏ। ਐਟਲੀਸਟ ਜਦੋਂ ਸਾਡੇ ਮਾਂ ਪਿਓ ਸਾਨੂੰ ਖਿਲਾਉਂਦੇ ਹੁੰਦੇ ਸੀ, ਉਹ ਦੁੱਧ ਘਿਓ ਵਗੈਰਾ, ਉਹਨਾਂ ਨੂੰ ਪਤਾ ਹੁੰਦਾ ਸੀਗਾ ਇਹ ਸ਼ੁੱਧ ਹੈ, ਮਤਲਬ ਦੇਰ ਇਜ਼ ਨੋ ਮਿਲਾਵਟ। ਹੁਣ ਤਾਂ ਦੇਰ ਇਜ਼ ਨੋ ਐਂਡ। ਹੁਣ ਜਿਹੜਾ ਅਸੀਂ ਕੀਆ ਖਾਂਦੇ ਹਾਂ ਉਹਦੇ ਵਿੱਚ ਵੀ ਇੰਜੈਕਸ਼ਨ ਲਗਾਏ ਜਾਂਦੇ ਆ, ਐਂਡ ਕੈਨੂ ਇੰਜੈਕਸ਼ਨ ਇੱਕ ਇੰਜੈਕਸ਼ਨ ਹੁੰਦਾ ਹੈ, ਬਟ ਇਟ ਪ੍ਰੋਡਿਊਸਿਸ ਇੰਨਾ ਹਾਰਮ ਕਿ ਤੁਸੀਂ ਅਗਲੀ ਜਨਰੇਸ਼ਨ ਵਿੱਚ ਦੇਖੋਗੇ ਕਿੰਨੀਆਂ ਬਿਮਾਰੀਆਂ ਹੈਗੀਆਂ,
ਇੱਕ ਪਾਸੇ ਅਸੀਂ ਕਹਿ ਰਹੇ ਹਾਂ ਬੱਚੇ ਉਮਰ ਤੋਂ ਵੱਧ ਸਿਆਣੇ ਹੋ ਗਏ, ਇਹ ਦੋ ਚੀਜ਼ਾਂ ਮੈਨੂੰ ਸਮਝਾ ਦਿਓ। ਇਹ ਜ਼ਿਆਦਾ ਉਮਰ ਸੇ ਜ਼ਿਆਦਾ ਸਿਆਣੇ ਹੋਣੇ ਵੀ ਇੱਕ ਖਤਰਨਾਕ ਮਾਮਲਾ ਹੈ। ਮੈਡਮ ਜੋ ਬੋਲ ਰਹੀ ਹੈ ਮੈਂ ਉਸਸੇ ਬਿਲਕੁਲ ਐਗਰੀ ਕਰਤਾ ਹੂੰ। ਮੈਂ ਖੁਦ ਔਰਗੈਨਿਕ ਐਗਰੀਕਲਚਰ ਪ੍ਰੈਕਟਿਸ ਕਰ ਰਹਾ ਹੂੰ ਔਰ ਰੀਸੈਂਟਲੀ ਮੈਨੇ ਜੋ ਤਲਵੰਡੀ ਸਾਬੋ ਹੈ ਉਸਕੇ ਆਸ ਪਾਸ ਕੇ ਗਾਓ ਮੈਂ ਦੇਖਾ ਬਾਇਓਡਾਇਵਰਸਿਟੀ ਖਤਮ ਹੋ ਚੁੱਕੀ ਹੈ ਔਰ ਜੋ ਮਿਲਾਵਟ ਕਾ ਮਾਮਲਾ ਹੈ ਹਮਾਰੇ ਯਹਾਂ ਪੇ ਜਿਤਨਾ ਦੁੱਧ ਪ੍ਰੋਡਿਊਸ ਹੋ ਰਹਾ ਉਸਸੇ 6-7 ਗੁਣਾ ਹਮ ਕੰਜ਼ਿਊਮ ਕਰ ਰਹੇ ਹੈ। ਵੋ ਦੁੱਧ ਕਹਾਂ ਸੇ ਆ ਰਹਾ ਹੈ? ऑक्सोटॉक्सिन के इंजेक्शन जो प्यूबर्टी लेके आते हैं, इतना ज़्यादा इस्तेमाल हो रहा है फलों में, सब्जियों में और उसके साथ साथ में पता नहीं किन किन चीज़ों में। हमारा जो पैकेट बंद खाना आ रहा है उसमें हर किस्म के प्रिजर्वेटिव्स होते हैं जो खाने को ख़राब नहीं होने देते हैं और उसमें एक किस्म का केमिकल होता है जो कीड़े नहीं पड़ने देता है। इसीलिए मैं बोल रहा हूँ केवल बच्चे नहीं, हमें समाज को दोबारा से देखना पड़ेगा। और एक और बात जो आप पहले केड़ी अनक मगावा हुन मैं समाज देखा एक मैं जा, और जहाँ किसी ने अनक गिफ्ट कर दी है अपना भी वो नजरा जड़ियाँ वो सही कर लवे आज बचपन को देखने समाज को देखने किमें रिविजिट किमें होगा ਅਸੀਂ ਸਲਾਮਤ ਸਾਰੇ ਦੇ ਰਹੇ ਦੁਬਾਰਾ ਸੇ ਮੈਨੂੰ ਸੁਝਾਅ ਵੀ ਦੇ ਦਿਓ। ਹਮਾਰੇ ਗੁਰੂ ਗ੍ਰੰਥ ਸਾਹਿਬ ਸੇ ਅੱਛਾ ਕੋਈ ਟੈਕਸ ਨਹੀਂ ਮਿਲੇਗਾ ਆਪਕੋ ਇਸਕੇ ਲਿਏ। ਉਸਮੇ ਲਿਖਾ ਹੁਆ ਹੈ ਕਿ ਪਿਤਾ ਆਪਕਾ ਪਵਨ ਗੁਰੂ ਪਵਨ ਗੁਰੂ ਪਾਣੀ ਪਿਤਾ ਮਾਤਾ ਤਟ ਮਹਤ ਬਿਲਕੁਲ। ਤੋ ਅਗਰ ਵਹਾਂ ਸੇ ਆਪ ਕਿਸਾਨੋਂ ਕੋ ਬਤਾਏ ਕਿ ਆਪਕੇ ਧਰਮ ਗ੍ਰੰਥ ਮੇ ਇਹ ਲਿਖਾ ਹੁਆ ਹੈ ਆਪ ਇਹ ਮਤ ਕੀਜੀਏ। ਔਰ ਕਿਸਾਨੋਂ ਕਾ ਗਲਤੀ ਯਹਾਂ ਪੇ ਦਿੱਕਤ ਇਹ ਹੈ ਕਿ ਉਨਕੋ ਭਾਵ ਨਹੀਂ ਮਿਲਤੇ ਉਨਕੇ ਫਸਲੋਂ ਕੇ, उनको मिनिमम स्पोर्ट प्राइस भी नहीं मिलता है तो मजबूरी उनकी हो जाती है मिलावट करना। अगर उनको धर्म के साथ में दोबारा से भी जोड़ा जा सकता है, उनको बताया जा सकता है कि किस किस तरीके की प्रॉब्लम हो रही है, तब वो भी सुधरेंगे और समाज भी सुधरेगा। और एक और मैं ऐड करना चाह रहा था, शादी करना और बच्चे पैदा करना बिल्कुल कंपल्सरी नहीं है। ये हमारे समाज कंपल्सन नहीं रखना चाहिए हमें सोसाइटी नहीं करवाना चाहिए। जेड़ा बच्चा नहीं जमना चाहता ना कर ना जमे बिल्कुल नहीं जमना चाहिए नहीं। क्योंकि अगर आप फिर ब्याह करवाना ही क्यों है? सारे कहते ब्याह इसलिए करवाना चाहिए बच्चा जमने। ये सोशल कंपल्सन हमें इससे दूर जाना पड़ेगा। वेस्टर्न सोसाइटी में ऑलरेडी हो चुका है और जो बड़े शहर हैं हमारे देश में भी वहां पे भी ऑलरेडी ये चालू हो चुका है। हम तो ये सुनेहा दे रहे हो कि ब्याह करवाने बंद करो। मैं ये बोल रहा हूँ कि अगर आप जरूरत में फिर बालदेव स्थान ही नहीं खत्म हो जाएगा होली लेकर के? नहीं वो आएगा। हाँ। उसमें 100% लोग कभी एक किस्म के नहीं होते हैं। ठीक है, तो ये कहना चाह रहे हो कि प्लानिंग होनी चाहिए? बिल्कुल प्लानिंग के साथ। ठीक है, चलो थोड़ा बिच मैं मजाक बिच भी लग गई गल। हरजिंदर कौर जी, इस मजाक बिच संजीदगी है जड़ी वो बहुत जरूरी है। डॉक्टर हरजिंदर कौर जी, प्लानिंग किवें की जाए? एक ने कहा समाज में रीविजिट करना चाहिए। बड़ा सिंपल मिसाल साढ़े को चाइना की है, गुआंढी देश की है ना। पॉपुलेशन बहुत वड्डा रूट कॉज है कि असी अज असी अपने देश के मैनेज करन तो ही असमर्थ हाँ। पूरी तरह बचपन नूं असी किसे तरह सांभण दा कोई नहीं दिखा रहे। और कि कोई सरकारां या पोलिटिकल पार्टीज इहदे वल ध्यान देणगियां कि खास तौर पर वह वर्ग जिहड़ा कि अपने बच्चों का पालन पोषण ठीक नहीं कर सकता, रोटी वधिया नहीं खवा सकता, उन्होंने बच्चे जमण का बिल्कुल अधिकार नहीं होना चाहिए सब तो पहला। क्योंकि रोटी बच्चे लिए बहुत जरूरी है, एक फैमिली प्लैनिंग साढ़े लिए बहुत जरूरी है। और दूजी गल ये हैगी है कि उहदे नाल नाल अज जिहड़ा बहुत वड्डा गैप पिया होया ਉਹ ਸਾਂਝ ਡਿਵੈਲਪ ਕਰਨੀ ਹੈ। ਇਸ ਵੇਲੇ ਸਾਂਝ ਇੱਕ ਵਰਡ ਅੱਜ ਸਾਨੂੰ ਸਾਰਿਆਂ ਨੂੰ ਕਮਿਟ ਕਰਨਾ ਚਾਹੀਦਾ ਕਿ ਅਸੀਂ ਬੱਚਿਆਂ ਨਾਲ ਸਾਂਝ ਪਾਵਾਂਗੇ। ਆਹ ਜਿਹੜੀ ਅਡਲਟਰੇਸ਼ਨ ਹੈ, ਅਸੀਂ ਸਾਰੇ ਪੈਸੇ ਮਗਰ ਲੱਗੇ ਹਾਂ, ਅਸਲ ਦੇ ਵਿੱਚ ਗੱਲ ਕਿੱਥੇ ਖੜੀ ਹੈ? ਬੜਾ ਮੁਸ਼ਕਿਲ ਹੈ ਆਜ ਆਦਮੀ ਕਾ ਇਨਸਾਨ ਹੋਣਾ। ਅੱਜ ਅਸੀਂ ਇਨਸਾਨੀਅਤ ਨਹੀਂ ਹੈਵਾਨੀਅਤ ਵੱਲ ਜਾ ਰਹੇ ਹਾਂ, ਆਪਣੀ ਜ਼ਾਤ ਦਾ ਕਤਲ ਕਰ ਰਹੇ ਹਾਂ, ਮਨੁੱਖ ਮਨੁੱਖ ਦਾ ਦੁਸ਼ਮਣ ਬਣਿਆ ਹੋਇਆ, ਅਸੀਂ ਆਪਣਾ ਭਵਿੱਖ ਖਤਮ ਕਰ ਰਹੇ ਹਾਂ। ਔਰ ਇੱਕ ਛੋਟੀ ਜਿਹੀ ਕਹਾਵਤ ਕਹੀ ਜਾਂਦੀ ਵੀ ਜਿਹੜਾ ਦੂਜੇ ਲਈ ਗੱਡਾ ਖੁੱਦਦਾ ਉਹਦੇ ਲਈ ਖਾਈ ਸਾਹਮਣੇ ਪਈ ਹੁੰਦੀ ਹੈ। ਅਸੀਂ ਇਹ ਮੰਨ ਲਈਏ ਜਿਹੜਾ ਜ਼ਹਿਰ ਅਸੀਂ ਆਪਣੇ ਖੇਤਾਂ ਵਿੱਚ ਪਾ ਰਹੇ ਹਾਂ ਜਾਂ ਆਪਣੇ ਦੂਜੇ ਫੂਡ 'ਚ ਪਾ ਰਹੇ ਹਾਂ, ਕੱਲ੍ਹ ਨੂੰ ਮੇਰਾ ਬੱਚਾ ਉਸੇ ਜ਼ਹਿਰ ਦਾ ਸ਼ਿਕਾਰ ਹੋਵੇਗਾ। ਅਸੀਂ ਜੇ ਇਸ ਭਾਵ ਨਾਲ ਇਸ ਸੰਜੀਦਗੀ ਨਾਲ ਤੁਰਾਂਗੇ ਤਾਂ ਗੁਰਬਾਣੀ ਇਹ ਵੀ ਕਹਿੰਦੀ ਹੈ ਮਤ ਮਾਤਾ ਸੰਤੋਖ ਪਿਤਾ ਅਤੇ ਬਿਨ ਸੰਤੋਖ ਨਹੀਂ ਕੋ ਰਾਜੇ। ਦੁਨੀਆ ਦੀ ਦੌਲਤ ਨਾਲ ਕਦੇ ਕੋਈ ਨਹੀਂ ਰੱਜਦਾ। ਬਚਪਨ ਦੇ ਲਈ ਅਸੀਂ ਜੋ ਅਣਗਹਿਲੀ ਕਰ ਰਹੇ ਹਾਂ, ਜੋ ਦੁਸ਼ਮਣੀ ਕਰ ਰਹੇ ਹਾਂ, ਮੈਨੂੰ ਲੱਗਦਾ ਇਸ ਤੋਂ ਵੱਡਾ ਪਾਪ ਘੋਰ ਪਾਪ ਕੋਈ ਹੈ ਨਹੀਂ ਹੈ। ਅਸੀਂ ਬਖਸ਼ੇ ਜਾਣ ਵਾਲੇ ਨਹੀਂ ਹਾਂ ਔਰ ਇਹਦਾ ਖਮਿਆਜ਼ਾ ਅਸੀਂ ਭੁਗਤਾਂਗੇ। ਮਤਲਬ ਬੱਚਿਆਂ ਦਾ ਖਾਣ ਪਾਣ, ਬੱਚਿਆਂ ਦੀ ਸੋਚ, ਬੱਚਿਆਂ ਕੁਛ ਵੀ ਨਹੀਂ ਹੈ, ਕੋਰੀ ਸਲੇਟ ਹੈ, ਉਹਨੂੰ ਅਸੀਂ ਜੋ ਬਣਾਉਂਦੇ ਹਾਂ। ਅੱਜ ਦੇ ਜਿੰਨੇ ਅਪਰਾਧ ਹੈ, ਅੱਜ ਦਾ ਜਿੰਨੇ ਚਿਲਡਰਨ ਰਿਲੇਟਿਡ ਚੈਲੇਂਜਸ ਹੈ, ਜੇ ਅਸੀਂ ਮੰਨ ਲਈਏ ਕਿ ਅਸੀਂ ਆਪਣੀ ਝੋਲੀ ਦੋਸ਼ ਪਵਾ ਲਈਏ ਕਿ ਅਸੀਂ ਸਾਡੀ ਜਨਰੇਸ਼ਨ ਨੇ ਜਾਂ ਸਾਡੇ ਤੋਂ ਪਹਿਲਿਆਂ ਨੇ ਇਹ ਦੋਸ਼ ਕੀਤਾ ਜੋ ਜਿਹਦਾ ਖਮਿਆਜ਼ਾ ਅਸੀਂ ਭੁਗਤ ਰਹੇ ਹਾਂ, ਅਤੇ ਭਵਿੱਖ ਵਿੱਚ ਕਈ ਗੁਣਾ ਵੱਧ, ਕਈ ਮਲਟੀਪਲਾਈ ਹੋ ਕੇ ਸਾਡੇ ਸਾਹਮਣੇ ਆ ਰਿਹਾ। ਸਾਨੂੰ ਬਚਪਨ ਨੂੰ ਜੇ ਅਸੀਂ ਨਾ ਸੰਭਾਲਿਆ ਤਾਂ ਸਾਡਾ ਅਸਲੀ ਸਰਮਾਇਆ ਸਾਡੇ ਕੋਲ ਖੁੱਜ ਜਾਏਗਾ, ਦੁਨੀਆ ਦੀਆਂ ਦੌਲਤਾਂ ਕਮਾ ਕੇ ਵੀ ਅਸੀਂ ਕੰਗਾਲ ਹੋਵਾਂਗੇ। ਇਹੋ ਜਿਹੀ ਤਰਾਸਦੀ ਹੋਊਗੀ, ਇਹੋ ਜਿਹੀ ਅਮੀਰੀ ਤੋਂ ਕੀ ਲੈਣਾ, ਇਹੋ ਜਿਹੀ ਅਮੀਰੀ ਤੋਂ ਕੀ ਲੈਣਾ? ਔਰ ਜਿਹੜੀ ਅਮੀਰੀ ਸਾਨੂੰ ਸਕੂਨ ਨਾ ਦੇਵੇ ਉਹ ਮਾਪੇ
ਮਾਪੇ ਕਿਸ ਕੰਮ ਦੇ ਜਿਹੜੇ ਮਾਪੇ ਹੁੰਦੇ ਹੋਏ ਕਹੋਗੇ ਵੀ ਤੁਸੀਂ ਬਿਲਕੁਲ ਉਹ ਜੀਵਨ ਹੰਡਾਓਗੇ ਕਿ ਬੱਚੇ ਤੁਹਾਡੇ ਤੁਹਾਡੇ ਸਾਹਮਣੇ ਲੂਲੇ ਲੰਗੜੇ ਕ੍ਰਿਪਲਡ ਇੱਕ ਨਰਕ ਦੀ ਜ਼ਿੰਦਗੀ ਜੀ ਰਹੇ ਹੋਣ, ਉਹ ਮਾਪਿਆਂ ਦਾ ਕੋਈ ਜੀਵਨ ਹੁੰਦਾ? ਅਸੀਂ ਮੰਨ ਕੇ ਚੱਲੀਏ ਕਿ ਅੱਜ ਦਾ ਵਰਤਾਰਾ ਜਿਹੜਾ ਉਹੋ ਜਿਹੇ ਭਵਿੱਖ ਦੇ ਬੱਚੇ ਪੈਦਾ ਕਰ ਰਿਹਾ। ਬਹੁਤ ਖੂਬਸੂਰਤ ਗੱਲਾਂ ਕੀਤੀਆਂ ਡਾਕਟਰ ਸਿੰਘ ਦੇ, ਤੁਸੀਂ ਬੜੀ ਅਹਿਮੀਅਤ ਹੈ ਇਹਨਾਂ ਗੱਲਾਂ ਦੀ, ਅਤੇ ਇਹਨਾਂ ਨੂੰ ਧਿਆਨ ਨਾਲ ਸੁਣਿਓ ਪਿਆਰੇ ਦਰਸ਼ਕੋ, ਕਿਉਂਕਿ ਇਹ ਤੁਹਾਡੇ ਲਈ ਹੈ ਸਭ ਕੁਛ। ਪੇਰੈਂਟਿੰਗ ਤੁਸੀਂ ਸਿੱਖਣੀ ਹੈ, ਅਸੀਂ ਸਿੱਖਣੀ ਹੈ, ਸਾਰਿਆਂ ਨੇ ਸਿੱਖਣੀ, ਜ਼ਿੰਮੇਵਾਰੀ ਸਾਨੂੰ ਤੈਅ ਕਰਨੀ ਪਵੇ, ਕਿਉਂਕਿ ਮੇਰਾ ਖਿਆਲ ਹੈ ਬੱਚੇ ਇਹ ਚਰਚਾ ਨਹੀਂ ਦੇਖਣਗੇ, ਕਿਉਂਕਿ ਬੱਚਿਆਂ ਲਈ ਮਾਪਿਆਂ ਨੂੰ ਕੋਈ ਕਿਚਨ ਗਾਰਡਨ ਬਣਾ ਲਓ ਘਰ ਵਿੱਚ, ਸੌਂਪ ਆ ਲਈਏ ਵੀ ਅਸੀਂ ਔਰਗੈਨਿਕ ਹੀ ਬੱਚਿਆਂ ਨੂੰ ਖਵਾਉਣਾ, ਜਿੰਨਾ ਖਵਾਉਣਾ ਸ਼ੁੱਧ ਖਵਾਉਣਾ, ਅਤੇ ਘਰ ਦੇ ਵਿੱਚ ਆਪਣਾ ਜੋ ਵੀ ਐਕਸ਼ਨ ਰੱਖਣਾ ਇੰਨਾ ਸ਼ੁੱਧ ਰੱਖਣਾ ਕਿ ਅਸੀਂ ਬੱਚਿਆਂ ਦੇ ਸਾਹਮਣੇ ਇੱਕ ਆਈਨਾ ਹੋਈਏ, ਕਿਉਂਕਿ ਸਾਡੇ ਐਕਸ਼ਨ ਸ਼ੀਸ਼ਾ ਬਣਨਾ ਪਊਗਾ। ਕਰਮੀ ਗਰੇਵਾਲ, ਤੁਹਾਡੇ ਨਾਲ ਮੈਂ ਇਸ ਚਰਚਾ ਦਾ ਸਮਾਪਤੀ ਕਰਨਾ ਚਾਹੁੰਦਾ। ਡਾਕਟਰ ਹਰਜਿੰਦਰ ਕੌਰ ਨੇ ਗੱਲ ਕਹੀ ਹੈ ਕਿ ਬੱਚਾ ਕੋਰੀ ਸਲੇਟ ਹੁੰਦਾ, ਕੋਰਾ ਕਾਗਜ਼ ਹੈ, ਕੋਰੇ ਕਾਗਜ਼ 'ਤੇ ਤੁਹਾਡੇ ਵਰਗੇ ਅਧਿਆਪਕ ਕੀ ਲਿਖਦੇ ਆ, ਕਿਸ ਤਰ੍ਹਾਂ ਉਹਨਾਂ ਨੂੰ ਸੁਰਾਂ ਦੇ ਨਾਲ ਬੰਨਦੇ ਆ, ਉਹ ਮੈਨੂੰ ਬੋਲ ਕੇ ਵੀ ਦੱਸ ਦਿਓ ਅਤੇ ਗਾ ਕੇ ਵੀ ਦੱਸ ਦਿਓ, ਫਿਰ ਚਰਚਾ ਸਮਾਪਤ ਕਰਾਂ। ਹਲਕਾ ਫੁਲਕਾ ਵੀ ਥੋੜ੍ਹਾ ਜਿਹਾ ਪੁੱਛਣਾ। ਹਾਂਜੀ, ਮੈਂ ਕਹੂੰਗਾ ਵੀ ਅੱਜ ਦੇ ਸਮੇਂ ਠੀਕ ਹੈ ਜੀ, ਇਹਨਾਂ ਨੇ ਕਿਹਾ ਬੱਚਾ ਕੋਰਾ ਕਾਗਜ਼ ਇਹਨਾਂ ਨੇ ਕਿਹਾ, ਪਰ ਮੈਨੂੰ ਲੱਗਦਾ ਬੱਚੇ ਦੇ ਉੱਤੇ ਕਾਫੀ ਕੁਝ ਹੁੰਦਾ, ਬਿਲਕੁਲ ਖਾਲੀ ਨਹੀਂ ਹੁੰਦਾ, ਉਹ ਕਾਫੀ ਹੁੰਦਾ ਤੇ ਉਹ ਕਾਫੀ ਕੁਝ ਸਾਨੂੰ ਵੇਖ ਕੇ ਸਿੱਖਦਾ, ਸਭ ਕੁਝ ਹੁੰਦਾ, ਪਰ ਸ਼ੇਪ ਆਪਾਂ ਕਰਨਾ ਹੁੰਦਾ, ਸ਼ੇਪ ਅਸੀਂ ਕਰਨਾ, ਸਭ ਕੁਝ ਹੁੰਦਾ। ਹਾਂਜੀ ਬਿਲਕੁਲ, ਬਹੁਤ ਬਹੁਤ ਕੁਝ ਕੱਚੀ ਮਿੱਟੀ ਹੁੰਦੀ ਹੈ, ਬਸ ਉਹਨੂੰ ਅਸੀਂ ਸਮਝਣਾ। ਮੈਨੂੰ ਲੱਗਦਾ ਸਾਡੇ ਉਹਨੂੰ ਸਮਝਣ ਲਈ ਸਾਨੂੰ ਬੱਚੇ ਦੇ ਨੇੜੇ ਜਾਣਾ ਪਊ। ਮੈਨੂੰ ਇੱਕ ਹੋਰ ਗੱਲ ਲੱਗਦੀ ਹੁੰਦੀ ਆ, ਸਾਰੀਆਂ ਸਮੱਸਿਆਵਾਂ ਦਾ ਹੱਲ ਇਹ ਵੀ ਸਾਡੇ ਅੰਦਰਲਾ ਬੱਚਾ ਜਿਹੜਾ ਜਦੋਂ ਅਸੀਂ ਉਹਨੂੰ ਸੌਣ ਦੇ ਦਿੰਦੇ, ਅਸੀਂ ਵੱਡੇ ਵੱਡੇ ਹੋ ਜਾਂਦੇ ਹਾਂ ਨਾ, ਜਿਹੜਾ ਸਾਡੇ ਅੰਦਰ ਬੱਚਾ ਉਹਨੂੰ ਕਿਤੇ ਕਿਤੇ ਜਗਾ ਲਿਆ ਕਰੀਏ, ਤਾਂ ਸ਼ਾਇਦ ਸਾਨੂੰ ਬੱਚਾ ਬਣ ਕੇ ਬੱਚੇ ਵਰਗਾ ਉਹਦਾ ਅਹਿਸਾਸ ਹੋ ਜਾਵੇ, ਬੱਚੇ ਦੀਆਂ ਲੋੜਾਂ ਕੀ ਆ, ਬੱਚੇ ਦੀਆਂ ਜ਼ਰੂਰਤਾਂ ਕੀ ਆ, ਉਹਦੇ ਦਰਦ ਕੀ ਆ, ਉਹਦਾ ਹਾਸਾ ਕੀ ਆ, ਉਹਦੀ ਖੁਸ਼ੀ ਕੀ ਆ, ਹੈ ਨਾ। ਸ਼ਾਇਦ ਅਸੀਂ ਸਾਰੇ ਜੇ ਚਾਹੇ ਸਾਡਾ ਕੋਈ ਕੋਈ ਅਧਿਆਪਕ ਆ, ਚਾਹੇ ਸਮਾਜ ਦਾ ਵੱਡਾ ਕੋਈ, ਚਾਹੇ ਸਾਡਾ ਲੀਡਰ ਆ, ਕੋਈ ਵੀ ਆ, ਸਾਡੇ ਅੰਦਰਲਾ ਬੱਚਾ ਕਿਤੇ ਕਿਤੇ ਜਗਾ ਲਿਆ ਕਰੋ, ਤਾਂ ਮੇਰਾ ਖਿਆਲ ਆ ਬੱਚਿਆਂ ਦਾ ਸੁਧਾਰ ਹੋ ਜਾਊਗਾ। ਮੈਂ ਦੋ ਕਲਾਈਨਾਂ ਬੱਚੇ ਬਾਰੇ ਤੁਹਾਡੇ ਨਾਲ ਸਾਂਝੀ ਕਰਦਾ। ਬੱਚੇ ਦੇ ਨਾਲ ਬੱਚਾ ਹੋ ਕੇ ਉਹਦੇ ਕੋਮਲ ਮਨ ਨੂੰ ਛੋ ਕੇ, ਬੱਚੇ ਦੇ ਨਾਲ ਬੱਚਾ ਹੋ ਕੇ ਉਹਦੇ ਕੋਮਲ ਮਨ ਨੂੰ ਛੋ ਕੇ, ਮੈਂ ਤਾਂ ਉਸਦੀ ਮਾਂ ਬਣਨਾ ਹੈ, ਮੈਂ ਅਧਿਆਪਕ ਤਾਂ ਬਣਨਾ ਹੈ, ਮੈਂ ਤਾਂ ਉਸਦੀ ਮਾਂ ਬਣਨਾ ਹੈ, ਮੈਂ ਅਧਿਆਪਕ ਤਾਂ ਬਣਨਾ ਹੈ। ਉਹਦੇ ਮਨ ਵਿੱਚ ਬਹੁਤ ਨੇ ਗੱਲਾਂ ਮਾਰਨ ਵੱਡੀਆਂ ਵੱਡੀਆਂ ਛੱਲਾਂ, ਉਹਦੇ ਮਨ ਵਿੱਚ ਬਹੁਤ ਨੇ ਗੱਲਾਂ ਮਾਰਨ ਵੱਡੀਆਂ ਵੱਡੀਆਂ ਛੱਲਾਂ, ਮੈਂ ਤਾਂ ਉਸਦੀ ਮਾਂ ਬਣਨਾ ਹੈ, ਮੈਂ ਅਧਿਆਪਕ ਤਾਂ ਬਣਨਾ ਹੈ, ਮੈਂ ਤਾਂ ਉਸਦੀ ਮਾਂ ਬਣਨਾ ਹੈ, ਮੈਂ ਤਾਂ ਉਸਦੀ ਮਾਂ ਬਣਨਾ ਹੈ। ਬਹੁਤ ਧੰਨਵਾਦ ਕਰਮ ਜੀ ਗਰੇਵਾਲ, ਬੜੀ ਖੂਬਸੂਰਤ ਗੱਲ ਤੁਸੀਂ ਕੀਤੀ ਹੈ, ਬਹੁਤ ਖੂਬਸੂਰਤ। ਮੈਂ ਇੱਥੇ ਚਰਚਾ ਸਮਾਪਤ ਕਰੂੰਗਾ, ਮੈਨੂੰ ਲੱਗਦਾ ਇਹ ਜੋਗੇ ਕੁਛ ਬਾਕੀ ਰਹਿਣੀ, ਜਿਹ 'ਚ ਮਾਂ ਦੀ ਗੱਲ ਆ ਜਾਵੇ, ਜਿਹ 'ਚ ਬਾਂਹ ਦੀ ਗੱਲ ਆ ਜਾਵੇ, ਮਾਂ ਵੀ ਸਾਨੂੰ ਬਣਨਾ ਪਊਗਾ ਅਤੇ ਬਾਂਹ ਵੀ ਫੜਨੀ ਪਊਗੀ, ਤਾਂ ਹੀ ਅਸੀਂ ਅੱਗੇ ਜਾਵਾਂਗੇ, ਅਤੇ ਜਿਹੜੇ ਪਿਓ ਹੈਗੇ ਉਹਨਾਂ ਨੂੰ ਜ਼ਿੰਮੇਵਾਰੀ ਸਮਝਣੀ ਪਊਗੀ, ਹਾਲਾਂਕਿ ਮਾਵਾਂ ਜ਼ਿਆਦਾ ਜ਼ਿੰਮੇਵਾਰੀ ਸਮਝਦੀਆਂ, ਉਹਨਾਂ ਨੂੰ ਕ੍ਰੈਡਿਟ ਦੇਣਾ ਬਣਦਾ ਹੈਗਾ ਅਤੇ ਦੇਣਾ ਪਊਗਾ। ਡਾਕਟਰ ਰਜਿੰਦਰ ਕੌਰ ਤੁਹਾਡਾ ਬਹੁਤ ਧੰਨਵਾਦ, ਕਰਮੀ ਗਰੇਵਾਲ ਤੁਹਾਡਾ ਬਹੁਤ ਧੰਨਵਾਦ, ਅਤੇ ਡਾਕਟਰ ਰਮਨੀਕ ਕੌਰ ਤੁਹਾਡਾ ਬਹੁਤ ਧੰਨਵਾਦ, ਅਤੇ ਵਿਨੋਦ ਕੁਮਾਰ ਜੀ ਤੁਹਾਡਾ ਬਹੁਤ ਧੰਨਵਾਦ। ਸਾਡਾ ਕੁੱਲ ਮਿਲਾ ਕੇ ਇਸ ਚਰਚਾ ਦੇ ਵਿੱਚ ਮਕਸਦ ਇੱਕੋ ਸੀਗਾ ਕਿ ਬੱਚਿਆਂ ਲਈ ਅਸੀਂ ਸੱਚੇ ਹੋਈਏ, ਅਸੀਂ ਸੱਚੇ ਨਹੀਂ ਹੈਗੇ, ਸੱਚ ਤੋਂ ਦੂਰ ਜਾ ਰਹੇ ਹਾਂ, ਮਿੱਟੀ ਤੋਂ ਦੂਰ ਹੁੰਦੇ ਜਾ ਰਹੇ ਹਾਂ, ਮੁਨਕਰ ਹੁੰਦੇ ਜਾ ਰਹੇ, ਜਿਹੜਾ ਸਾਡਾ ਸਮਾਜਿਕ ਤਾਣਾ ਬਣਾ ਸੀਗਾ, ਉਹਨਾਂ ਬਾਤਾਂ ਬੁਝਾਰਤਾਂ ਦਾ ਦੌਰ ਆ ਜਿਹੜਾ ਵਾਪਸ ਲੈਣਾ ਪਊਗਾ। ਜਿਹੜਾ ਸਾਡਾ ਬਚਪਨ ਹੈਗਾ, ਸਾਡਾ ਬਾਲ ਮਨ ਹੈਗਾ, ਉਸ ਨੂੰ ਕਦੇ ਕਦੇ ਜਗਾ ਲਿਆ ਕਰੋ। ਵੈਸੇ ਇੱਥੇ ਮੈਂ ਤੁਹਾਨੂੰ ਥੋੜ੍ਹਾ ਸੰਜੀਦਾ ਦੇਖਦਾ, ਮੈਂ ਥੋੜ੍ਹੀਆਂ ਸ਼ਰਾਰਤਾਂ ਵੀ ਕਰ ਲੈਣਾ, ਮੈਂ ਅੱਜ ਜਾ ਕੇ ਜ਼ਰੂਰ ਸ਼ਰਾਰਤਾਂ ਕਰੂੰਗਾ, ਤੁਸੀਂ ਵੀ ਕਰਿਓ, ਬਚਪਨ ਯਾਦ ਕਰਿਓ, ਭੁੱਲਿਓ ਨਾ, ਤਾਂ ਹੀ ਤੁਸੀਂ ਬੱਚਿਆਂ ਲਈ ਬਚਪਨ ਲਈ ਹਮੇਸ਼ਾ ਖੜ੍ਹੇ ਰਹੋਗੇ। ਬਹੁਤ ਧੰਨਵਾਦ।